जस्टिवी देख रहे हो तुम, मैं के पी सिंह तुहाडा स्वागत करता। पंजाब की सियासत दे विच ऐतवार का दिन बड़ा महत्वपूर्ण सीगा। 7 तरीक नूं सत्ता का संग्राम सचिया, रैलियां होईयां ते रोस मार्च भी निकलिया। लंबी पटियाला बरगाड़ी तक इस सारा बहुत वड्डे इकट्ठ दे दावे कीते कि बरगाड़ी विच काफला बड़ा वड्डा नज़र आया। लंबी विच वी कहिंदे बहुत इकट्ठ सीगा, पटियाले वाले कहिंदे साढ़े बहुत इकट्ठ सीगा। इल्ज़ाम तराशियां होईयां, इन्हां इल्ज़ाम तराशियां दे विच्चों निकलिया कि असीं इक्को सवाल पुछांगे, रैलियां दे रौले चों की निकलिया? अज बहस इन्ह बिंदुओं पर कर रहे हैं क्योंकि रैलियां बहुत हो रही हैं, तो मिशन 2019 का आगाज़ है जिहड़ा इन्ह रैलियों के थ्रू किया जा रहा। लोग सभा चोणों तो पहला रैलियां ने पंजाब की सियासत तपा दी है। लंबी च कांग्रेस, पटियाला च अकाली, तो बरगाड़ी च वड्डा कट। कैप्टन ने लोग सभा चोणों लई मिशन 13 का बिगल वजा दिता। मुख्यमंत्री ने सरकार का लेखा जोखा रखिया, विरोधियों को घेरिया। जाहिर जी गल है, होना सी तो होया। माझे नाराज टकसाली आगुओं तो बिना अकालिया की जब विरोधी रैली हुई। बादलों ने एक सुर किया, कांग्रेस को गुरधामा से कब्जा नहीं कर देवे। कोटकपुरा तो बरगाड़ी तक रोस मार्च होया। आप आगुआ सने पंथ दर्दियों का वड्डा काफिला उत्थे निकलिया। बरगाड़ी मार्च उन्होंने अल्टीमेटम दे दिता सरकार को, कार्रवाई लिए 15 दिन का अल्टीमेटम दिता गया। सवाल यह पूछा कि वड्डा सवाल यह पूछेंगे कि कांग्रेस की लंबी तो अकालिया की पटियाला रैली ने बरगाड़ी का इंसाफ किया? इस सवाल से चर्चा करेंगे। पैनल साडा मौजूद है, उन्होंने तारुफ करा रहे सतेंद्र सिंह बैंस, सीनियर पत्रकार के तौर पर साडे नाल मौजूद रहन के, एडिटर ने पंजाब न्यूज़ एक्सप्रेस से। बैंस साहब तुहाडा बहुत स्वागत है। डॉक्टर गुरप्रीत संधु कांग्रेस तो ने, डॉक्टर संधु तुहाडा बहुत स्वागत है। जगतार सिंह गेड़ा आम आदमी पार्टी तो है, जगतार सिंह गेड़ा तुहाडा बहुत स्वागत है। नदेव सिंह आखड़ी श्रोमणी अकाली दल तो है, नदेव सिंह आखड़ी तुहाडा बहुत स्वागत है। सब तो पहला सवाल डॉक्टर गुरप्रीत संधु तुहानू करना चाहूँगा। डॉक्टर संधु जी, 1.5 साल के सरकार को आपदी प्राप्तियां दसन के लिए रैलियां सहारा लेना क्यों पै रहा? जी नहीं, एक ऑपरचुनिटी सी, उत्थे लोग इकट्ठे हुए थे। लोग आम तौर पर सवाल करते जी, ऑपोजिशन पार्टियां रोज़ सवाल लोगों के जा जाके खड़े कर दी सी भी इन्होंने कुछ नहीं किया गा, डेढ़ साल हो गया, वट हैव दे डन एंड देर इज़ नो हार्म। लोगों आगाह करना, दसना कि आह स्कीम जो गवर्नमेंट ने इंप्लीमेंट की एस एस लैवल से की, कोई हर्ज नहीं है। रैली ना लोग मन गए हूँ, कम से कम लोगों तो अभी कुछ लुकोया नहीं है। असी कुछ आपके खीसे च लुको के उन्होंने यही कहा भी साढ़े खीसे के डायमंड साढ़े खीसे जो कुछ सीगा मूहे धरता असी। दूजी गल जी है, तुम कही है बी ए रैलियां जड़िया है लोगों गुमराह करने वास्ते एक तरह के नाल। मैं इस मंच तो पहला भी कहा कि जी रैली असी कर जा रहे हैं वो सरकार की रैली ही नहीं है, नंबर एक वो कांग्रेस पार्टी की रैली है इन प्रैपरेशन फॉर 2019। वो मिशन 13/2019 का बिगल उत्थे वजाया, ये रैली जी सी इट वॉज द फर्स्ट रैली इन प्रैपरेशन फॉर 2019 दी लोक सभा इलैक्शन। तो सरकार क्योंकि साड़ी है, सरकार के मुख्यमंत्री साहब उत्थे इनवाइटेड सी, उन्होंने आपदे सरकार की जो भी कारगुजारी है लोगों के सामने रखी, लोग मन नकार देने जो मर्जी लोगों की मर्जी, लेकिन सामने रखा वो सवाल भी उठनगे, वो लोग पूछे भी असी जवाब भी देंगे, ठीक है। लेकिन असी लुकोया कुछ नहीं, बाकी वागू 10-10 साल किसी ने कुछ नहीं दस किया, असी 1.5 साल मगरों जाके दसता साढ़े को आ कुछ होया तो अगह असी आ कुछ करा, ठीक है। जगतार सिंह जरा तुम्हारी पार्टी कितने की ਹੈਗੀ ਸੀ ਕੱਲ ਐਤਵਾਰ ਕਿਤੇ? ਉੱਥੇ ਹੀ ਸੀਗੇ, ਬਰਗਾੜੀ ਸੀਗੇ ਸੀ, ਸਾਰੇ ਉੱਥੇ ਸੀ। ਹਾਂ ਬਿਲਕੁਲ। ਆਮ ਆਦਮੀ ਪਾਰਟੀ ਦਾ ਇਹ ਫੈਸਲਾ ਉੱਥੇ ਜਾਣ ਦਾ, ਪਾਰਟੀ ਨੂੰ ਬਚਾਉਣਾ ਜਾਂ ਇਨਸਾਫ ਦਿਵਾਉਣਾ? ਨਹੀਂ, ਇਨਸਾਫ ਦੇ ਬਾਰੇ ਹੀ ਹੈਗਾ ਆ, ਇਹ ਤਾਂ ਕਲੀਅਰ ਘੱਟ ਹੈ। ਕੋਈ ਕੱਲ੍ਹ ਦਾ ਫੈਸਲਾ ਜਾਂ ਕੋਈ ਪਰਸੋਂ ਦਾ ਫੈਸਲਾ ਥੋੜ੍ਹੀ ਸੀਗਾ, ਸਾਡੇ ਚੋਣ ਮੈਨੀਫੈਸਟੋ ਵਿੱਚ ਸੀਗਾ। ਯੂ-ਟਰਨ ਸੀਗਾ ਸਾਡੇ ਚੋਣ, ਯੂ-ਟਰਨ ਸੀਗਾ ਸੰਗੜਾ ਸਾਹਿਬ? ਨਹੀਂ, ਯੂ-ਟਰਨ ਸੀਗਾ, ਉਹ ਗਲਤੀ ਹੋ ਗਈ ਸੀ ਕਿਸੇ ਲੈਵਲ ਤੇ, ਗਲਤ ਡੇਟ ਅਨਾਉਂਸ ਹੋ ਗਈ ਸੀਗੀ। ਅਦਰਵਾਈਜ਼ ਸਾਡੀ ਜਿਹੜੀ ਆਮ ਆਦਮੀ ਪਾਰਟੀ ਦੇ ਚੋਣ ਮੈਨੀਫੈਸਟੋ ਦੇ ਵਿੱਚ ਸੀਗਾ ਕਿ ਬਰਗਾੜੀ ਜਿਹੜੇ ਉੱਥੇ 2 ਬੱਚਿਆਂ ਦਾ ਕਤਲ ਹੋਇਆ, ਦਰਜਣਾ ਫੱਟੜ ਹੋਇਆ, ਉਹਨਾਂ ਦੇ ਜਿਹੜੇ ਕਾਤਲ ਹੈ ਉਹ ਫੜੇ ਜਾਣਗੇ, ਉਹਨਾਂ ਨੂੰ ਸਜ਼ਾਵਾਂ ਦਵਾਈਆਂ ਜਾਣਗੀਆਂ ਕਾਨੂੰਨ ਦੀ ਪ੍ਰਕਿਰਿਆ ਫੋਲੋ ਕਰਕੇ। ਉਸ ਤੋਂ ਪਹਿਲਾਂ ਜਿਹੜੀਆਂ ਬੇਅਦਬੀ ਦੀਆਂ ਘਟਨਾਵਾਂ ਹੋਈਆਂ ਇਹ ਸਾਰੇ ਜਿਹੜੇ ਆ ਉਹਦੇ ਬਾਰੇ ਇਨਕੁਆਇਰੀ ਹੋਏਗੀ ਤੇ ਉਹ ਸਾਰਾ ਦੋਸ਼ੀ ਪਕੜੇ ਜਾਣਗੇ, ਸਜ਼ਾਵਾਂ। ਮੈਨੂੰ ਇੱਕ ਚੀਜ਼ ਸਮਝ ਨਹੀਂ ਆਈ ਸੰਗੜਾ ਸਾਹਿਬ, ਇੱਕ ਚੀਜ਼ ਸਮਝ ਨਹੀਂ ਆਈ, ਵਿਧਾਨ ਸਭਾ 'ਚ ਬਹਿ ਕੇ ਤੁਸੀਂ ਲੋਕ ਹੀ ਉੱਥੇ ਮੇਥ ਹੱਥ ਪਾਉਂਦੇ ਪਏ ਸੀਗੇ, ਹੁਣ ਤੁਸੀਂ ਲੋਕ ਹੀ ਬਰਗਾੜੀ ਜਾਂਦੇ ਪਏ ਹੋ? ਨਹੀਂ, ਅਸੀਂ ਮੇਜ਼ ਥਪਥ ਪਾਉਂਦੇ ਸੀਗੇ, ਕੋਈ ਮੇਜ਼ ਨਹੀਂ ਥਪਥ ਪਾਏ ਅਸੀਂ।
ਅਸੀਂ ਇਸ ਤਰ੍ਹਾਂ ਨਾ ਤੁਸੀਂ ਇਹਨੂੰ ਟਰਮੀਨੋਲੋਜੀ ਨੂੰ ਟਵਿਸਟ ਨਾ ਕਰੋ ਅਸੀਂ ਟਵਿਸਟ ਤਾਂ ਤੁਸੀਂ ਕਰ ਰਹੇ ਹੋ ਮੈਂ ਥੋੜੀ ਕਰ ਰਿਹਾ ਨਹੀਂ ਅਸੀਂ ਨਹੀਂ ਟਵਿਸਟ ਕਰ ਰਹੇ ਅਸੀਂ ਓਨੈਸਟੀ ਨਾਲ ਜੋ ਵੀ ਗੱਲਬਾਤ ਹੈਗੀ ਆ ਕਿਉਂਕਿ ਉੱਥੇ ਰਿਪੋਰਟ ਰੱਖੀ ਗਈ ਸੀ ਵਿਧਾਨ ਸਭਾ ਦੇ ਸੈਸ਼ਨ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਬਾਈਕਾਟ ਕਰਤਾ ਉਹਨਾਂ ਨੇ ਬਾਹਰ ਜਾ ਕੇ ਮਹਿਫਲ ਆਪਣੀ ਸਜਾਲੀ ਜੋ ਵੀ ਸੀਗਾ ਉੱਥੇ ਨਹੀਂ ਫੇਸ ਕੀਤਾ ਉਹਨਾਂ ਨੇ ਸਾਰੀ ਰਿਪੋਰਟ ਨੂੰ ਉੱਥੇ ਜੋ ਵੀ ਕਾਂਗਰਸ ਨੇ ਵਾਅਦੇ ਕੀਤੇ ਆ ਤੇ ਅਸੀਂ ਤਾਂ ਉੱਥੇ ਉਹਨਾਂ ਨੂੰ ਇਹ ਕਿਹਾ ਸੀਗਾ ਜਾਂ ਮੁੱਖ ਮੰਤਰੀ ਸਾਹਿਬ ਨੇ ਜੋ ਵੀ ਉੱਥੇ ਕਿਹਾ ਸੀ ਤਾਂ ਉਹਨਾਂ ਨੇ ਇਹ ਕਿਹਾ ਸੀ ਇਹ ਕਾਰਵਾਈ ਕਰੋ ਅਸੀਂ ਸਮਰਥਨ ਦੇਵਾਂਗੇ ਕਿਉਂਕਿ ਅਸੀਂ ਇਹ ਕਾਰਵਾਈ ਕਰਨ ਦੇ ਹੱਕ 'ਚ ਤੇ ਇਹਨੂੰ ਕੰਕਲੂਡਿੰਗ ਕੁਛ ਕਰੋ ਇੱਦਾਂ ਨਹੀਂ ਹੈ ਇਹਨੂੰ ਨਰੇਸ਼ ਆਕੜੇ ਜਾਰੀ ਰੱਖੋ ਤੁਸੀਂ ਪਟਿਆਲੇ ਕਿਉਂ ਗਏ ਸੀ ਨਹੀਂ ਸਾਡਾ ਤਾਂ ਦੇਖੋ ਗੱਲ ਇਹ ਹੈ ਪਹਿਲਾਂ ਪੰਜ ਕੋਸ ਸੀ ਫਿਰ ਅਬੋਹਰ ਫਿਰ ਫਰੀਦਕੋਟ ਉੱਥੋਂ ਹੀ ਐਲਾਨ ਕਰਤਾ ਕਿ ਪਟਿਆਲੇ ਰੈਲੀ ਜਿਹੜੀ ਹੈ ਜ਼ਬਰ ਵਿਰੋਧੀ ਰੈਲੀ ਕਰਨੀ ਹੈ ਕਿਉਂ ਜੋ ਲੋਕਤੰਤਰ ਦਾ ਕਤਲ ਆ ਲੰਘੀਆਂ ਚੋਣਾਂ ਦੇ ਵਿੱਚ ਬਲਾਕ ਸੰਮਤੀ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ 'ਚ ਅਤੇ ਕਾਰਪੋਰੇਸ਼ਨ ਦੀਆਂ ਚੋਣਾਂ 'ਚ ਮੌਜੂਦਾ ਸਰਕਾਰ ਵੱਲੋਂ ਕੀਤਾ ਗਿਆ ਉਹਦੇ ਰੋਸ ਵਜੋਂ ਅਸੀਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਇਹ ਪ੍ਰੋਗਰਾਮ ਉਲੀਕਿਆ ਹੋਇਆ ਸੀ ਲੇਕਿਨ ਉਹਦੇ ਵਿੱਚ ਮੈਂ ਸਮਝਦਾ ਕਿ ਅਸੀਂ ਤਾਂ ਆਪਣਾ ਪੱਖ ਸੰਗਤਾਂ ਨੂੰ ਦੱਸਣਾ ਲੋਕਾਂ ਦੀ ਸੱਥ ਜਾ ਕੇ ਆਪਣੀ ਗੱਲ ਕਹਿ ਰਹੇ ਹੈ ਵੀ ਜਿਵੇਂ ਕਾਂਗਰਸ ਪਾਰਟੀ ਅਤੇ ਆਮ ਆਦਮੀ ਪਾਰਟੀ ਰਲ ਕੇ ਅਕਾਲੀ ਦਲ ਨੂੰ ਡਿਮੋਰਲਾਈਜ਼ ਕਰ ਰਿਹਾ ਅਕਾਲੀ ਦਲ ਦਾ ਹਰ ਮੁੱਦੇ ਦੇ ਉੱਤੇ ਉਹ ਬਰਗਾੜੀ ਕਿਹਨੇ ਕੱਟ ਕੀਤਾ ਬਰਗਾੜੀ ਦੇਖੋ ਗੱਲ ਜਿੱਥੋਂ ਤੱਕ ਤਲਕ ਬਰਗਾੜੀ ਦੀ ਹੈ ਉਹ ਧਾਰਮਿਕ ਮੁੱਦਾ ਜੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹੋਈ ਨਹੀਂ ਮੇਰੀ ਬੇਨਤੀ ਸੁਣ ਲਓ ਅਕਾਲੀ ਅਸੀਂ ਤਾਂ ਪਟਿਆਲੇ ਸੀ ਜੀ ਅਕਾਲੀ ਦਲ ਦੀ ਲੀਡਰਸ਼ਿਪ ਸਮੁੱਚੀ ਪਟਿਆਲੇ ਸੀ ਔਰ ਜੋ ਲਾਮ ਸਾਹਿਬ ਸਮੁੱਚੀ ਨਹੀਂ ਸੀ ਚਲੋ ਸਾਡੇ ਨਾ ਕਰਿਆ ਕਰੋ ਨਾ ਨਹੀਂ ਸਹੀ ਦੱਸਿਆ ਕਰੋ ਸਮੁੱਚੀ ਨਹੀਂ ਸੀ ਕੇਪੀ ਜੀ ਗੱਲ ਇਹ ਹੈ ਇੱਕ ਦੋ ਸੱਜਣਾਂ ਦੇ ਕਿਸੇ ਜ਼ਰੂਰੀ ਰਜ਼ੇਵਿਆਂ ਕਾਰਨ ਕਰਕੇ ਜਾਂ ਸਿਹਤ ਠੀਕ ਨਾ ਹੋਣ ਕਰਕੇ ਕੋਈ ਲੀਡਰ ਨਾ ਆਇਆ ਹੋਵੇ ਉਹਦੇ ਬਾਰੇ ਮੈਂ ਕਹਿ ਨਹੀਂ ਸਕਦਾ ਬਾਦਲ ਸਾਹਿਬ ਆਏ ਸੀ ਲੇਕਿਨ ਬਾਦਲ ਸਾਹਿਬ ਆਏ ਸੀ ਹਾਂਜੀ ਬਾਦਲ ਸਾਹਿਬ ਆਏ ਸੀ ਬਾਦਲ ਸਾਹਿਬ ਉੱਥੇ ਸੀ ਬਾਦਲ ਸਾਹਿਬ ਦੀ ਸਿਹਤ ਠੀਕ ਹੈ ਨਾ ਬਿਲਕੁਲ ਠੀਕ ਬਾਦਲ ਸਾਹਿਬ ਤੋਂ ਜ਼ਿਆਦਾ ਸਿਹਤ ਖਰਾਬ ਕਿਸੇ ਦੀ ਨਹੀਂ ਹੋ ਸਕਦੀ ਬਾਦਲ ਸਾਹਿਬ ਦੀ ਸਿਹਤ ਬਿਲਕੁਲ ਖਰਾਬ ਨਹੀਂ ਗੀ ਸੁਣੋ ਬਿਲਕੁਲ ਠੀਕ ਹੈ ਨਾ 16 ਮਹੀਨੇ ਬਾਦਲ ਸਾਹਿਬ ਆਏ ਨਾ ਨਹੀਂ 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 ਸੁਣੋ ਬਾਕੀ ਬਾਕੀ ਲੀਡਰਾਂ ਨੂੰ ਕੀ ਹੋ ਰਿਹਾ ਉਹਨਾਂ ਦੀ ਸਿਹਤ ਕਿਉਂ ਖਰਾਬ ਹੋ ਰਹੀ ਹੈ ਜੀ ਸਾਹ ਪ੍ਰਕਾਸ਼ ਸਿੰਘ ਬਾਦਲ ਉਹ ਨੇਤਾ ਹੈ ਉਹ ਲੀਡਰ ਹੈ ਜਿਹੜਾ ਗ੍ਰਾਸ ਰੂਟ ਤੇ ਚੱਲਿਆ ਹੋਇਆ ਲੀਡਰ ਹੈ ਅੱਜ ਵੀ ਉਹ 'ਚ ਸਟੈਮਿਨਾ ਹੈਗਾ ਰਾਜਨੀਤਿਕ ਲੋਕਾਂ ਦਾ ਜੋ ਕੂੜ ਪ੍ਰਚਾਰ ਆ ਉਹਦਾ ਜਵਾਬ ਦੇਣ ਦੇ ਉਹਨਾਂ 'ਚ ਸਮਰੱਥਾ ਹੈ ਬਾਦਲ ਸਾਹਿਬ ਨੇ ਜਿਹੜਾ ਹੋਕਾ ਦਿੱਤਾ ਸੀ ਬਾਦਲ ਸਾਹਿਬ ਦੇ ਸੱਦੇ ਤੇ ਸਾਰੇ ਉੱਥੇ ਪਹੁੰਚ ਗਏ ਦੇਖੋ ਸ਼੍ਰੋਮਣੀ ਅਕਾਲੀ ਦਲ ਦੇ ਮਾਣਯੋਗ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਸਮੇਤ ਸਮੁੱਚੀ ਕੋਰ ਕਮੇਟੀ ਨੇ ਜੋ ਸੱਦਾ ਦਿੱਤਾ ਸ਼੍ਰੋਮਣੀ ਅਕਾਲੀ ਦਲ ਨੂੰ ਕੁਛ ਚੰਦ ਲੋਕ ਜਿਹੜੇ ਆ ਚੰਦ ਲੀਡਰ ਹੈ ਚੰਦ ਲੀਡਰ ਉਹ ਪੰਜ ਸਾਰਾ ਮਾਝਾ ਮੈਂ ਉਹੀ ਕਹਿਣਾ ਨਾ ਜੀ ਨਹੀਂ ਮਾਝੇ ਦੇ ਵਿੱਚ ਚਲੋ ਆਕੜੀ ਸਾਹਿਬ ਨੇ ਇਸ ਕੋਰ ਕਮੇਟੀ ਨੇ ਫੈਸਲਾ ਕੀਤਾ ਸੀ ਹੁਣ ਕੋਈ ਕਾਰਵਾਈ ਕਰੋਗੇ ਜਿਹੜੇ ਲੀਡਰ ਨਹੀਂ ਆਏ ਕਾਰਵਾਈ ਕਦੀ ਕਰਨੀ ਹੈ ਜੀ ਕੋਈ ਕਾਰਵਾਈ ਨਹੀਂ ਉਹਨਾਂ ਨੇ ਆਉਣ ਤੋਂ ਡਿਨਾਈ ਥੋੜੀ ਕੀਤਾ ਉਹ ਨਹੀਂ ਆ ਸਕੇ ਲੇਕਿਨ ਉਹਨੂੰ ਇਹ ਤਾਂ ਨਹੀਂ ਕਿ ਜੇ ਨਹੀਂ ਆ ਸਕੇ ਜਾਂ ਚੁਕਾਸ ਕਿਉਂ ਨਹੀਂ ਪਹੁੰਚੇ ਹਾਂ ਬਰਗਾੜੀ ਜਾਣ ਲੱਗਾ ਮੈਂ ਜਾਂ ਵਾਲੀ ਗੱਲ ਨਹੀਂ ਮੈਂ ਕਰਦਾ ਕੇਪੀ ਜੀ ਲੇਕਿਨ ਜੇ ਉਹ ਨਹੀਂ ਆ ਸਕੇ ਉਹ ਆਪੇ ਪਾਰਟੀ ਨੂੰ ਦੱਸਣਗੇ ਜੀ ਕੀ ਕਾਰਨ ਸੀ ਤੁਸੀਂ ਸਪਸ਼ਟੀਕਰਨ ਕਿਉਂ ਨਹੀਂ ਦਿੰਦੇ ਕਿਉਂ ਨਹੀਂ ਆਏ ਅਸੀਂ ਸਪਸ਼ਟੀਕਰਨ ਕਿਉਂ ਮੈਂ ਕੌਣ ਉਹਨਾਂ ਸਪਸ਼ਟੀਕਰਨ ਮੰਗਣਾ ਤੁਸੀਂ ਬੁਲਾ ਰਹੇ ਹੋ ਪਾਰਟੀ ਦੇ ਕਿ ਨਹੀਂ ਹੈਗੇ ਬੁਲਾ ਰਹੇ ਦੇਖੋ ਲੀਡਰਸ਼ਿਪ ਪ੍ਰਾਣੀ ਬੜੀ ਤਜਰਬੇਕਾਰ ਲੀਡਰਸ਼ਿਪ ਆ ਸਾਰੀ ਸਤਿਕਾਰਯੋਗ ਹੈ ਸਾਰੇ ਪਾਰਟੀ ਦੇ ਦਰਜਾ ਬਦਰਜਾ ਹਰ ਲੀਡਰ ਦਾ ਸਾਡੇ ਦਾ ਸਤਿਕਾਰ ਹੈ ਉਹਨਾਂ ਦਾ ਆਪਣਾ ਥਾਂ ਹੈ ਸਥਾਨ ਹੈ ਉਹਨਾਂ ਨੂੰ ਮੇਰੇ ਵਰਗਾ ਇਨਸਾਨ ਕੀ ਕੁਐਸਚਨ ਕਰ ਸਕਦਾ ਇਨਸਾਨ ਦੀ ਗੱਲ ਨਹੀਂ ਤੁਸੀਂ ਪਾਰਟੀ ਦੇ ਬੁਲਾ ਰਹੇ ਹੋ ਇੱਥੇ ਇਸ ਵਕਤ ਪਾਰਟੀ ਦੇ ਤੁਸੀਂ ਜੇ ਬਾਦਲ ਸਾਹਿਬ ਦਾ ਪੱਖ ਰੱਖ ਸਕਦੇ ਹੋ ਬਾਦਲ ਸਾਹਿਬ ਦੇ ਵਿੱਚ ਬਹੁਤ ਸਟੈਂਡ ਹੈ ਜਿਨ੍ਹਾਂ ਦਾ ਸਟੈਂਡ ਨਹੀਂ ਹੈਗੇ ਉਹਨਾਂ ਦਾ ਪੱਖ ਕਿਉਂ ਨਹੀਂ ਰੱਖ ਸਕਦੇ ਪਾਰਟੀ ਦੇ ਨੁਮਾਇੰਦੇ ਤੇ ਹੀ ਮੈਂ ਕਹਿਣਾ ਹੈ ਪਰ ਜਿਹੜੀ ਗੱਲ ਸਾਰੀ ਸਿਆਸਤ ਦੇ ਵਿਚਾਲੇ ਪਾਪ ਕਹਿੰਦੇ ਮਨ ਵਿੱਚ ਹੈ ਤੇ ਸੁੱਚਮ ਕਹਿੰਦੀ ਸੀ ਦੇਖੋ ਪਾਪ ਜਿਹੜਾ ਸੁੱਚਮ ਹੈ ਉਹਦਾ ਤਾਂ ਜਿਹੜਾ ਨਖੇੜਾ ਲੋਕਾਂ ਨੇ ਕਰਨਾ ਹੈ ਕਿ ਕਿਹਦੇ ਮਨ 'ਚ ਪਾਪ ਹੈ ਪਰ ਅਸਲੀਅਤ ਇਹ ਹੈ ਕਿ ਇਸ ਵਕਤ ਜਿਹੜਾ ਅਕਾਲੀ ਦਲ ਹੈ ਬਹੁਤ ਡੂੰਘੇ ਕ੍ਰਾਈਸਿਸ 'ਚੋਂ ਲੰਘ ਰਿਹਾ ਔਰ ਡੂੰਘਾ ਕ੍ਰਾਈਸਿਸ ਅਕਾਲੀ ਦਲ ਸਮੁੱਚੇ ਵਾਸਤੇ ਨਹੀਂ ਹੈ ਇੱਕ ਪਰਿਵਾਰ ਵਾਸਤੇ ਹੈ ਜਿਹੜਾ ਬਾਦਲ ਪਰਿਵਾਰ ਹੈ ਉਹਨਾਂ ਨੇ ਹੁਣ ਤੱਕ ਆਪਣੀਆਂ ਚਮਦੀਆਂ ਚਲਾਈਆਂ ਐਸ ਡੀ ਪੀ ਸੀ ਵਿੱਚ ਵੀ ਅਕਾਲੀ ਦਲ 'ਚ ਵੀ ਗੌਰਮੈਂਟ 'ਚ ਵੀ ਰਹੇ ਹੈ ਸੋ ਉਹ ਜਿਹੜਾ ਚੈਲੇਂਜ ਹੈ ਇਸ ਵਕਤ ਪ੍ਰਧਾਨ ਜਿਹੜਾ ਸੁਖਬੀਰ ਸਿੰਘ ਬਾਦਲ ਹੈ ਉਹਦੀ ਲੀਡਰਸ਼ਿਪ ਨੂੰ ਚੈਲੇਂਜ ਹੈ ਕਿਉਂਕਿ ਜਿਹੜੇ ਮਾਝੇ ਦੇ ਲੀਡਰਾਂ ਦਾ ਖਾਸ ਤੌਰ 'ਤੇ ਜਿਹੜਾ ਤੁਸੀਂ ਜ਼ਿਕਰ ਕਰ ਰਹੇ ਸੀਗੇ ਨਹੀਂ ਆਏ ਉੱਥੇ ਪਟਿਆਲਾ ਰੈਲੀ 'ਚ ਉਹਨਾਂ ਸਾਰਿਆਂ ਦਾ ਸੁਖਦੇਵ ਸਿੰਘ ਢੀਂਡਸਾ ਭਾਵੇਂ ਬੋਲੇ ਨਹੀਂ ਪਰ ਉਹਨਾਂ ਦੇ ਜਿਹੜੇ ਨੇੜਲੇ ਸਾਥੀਆਂ ਦੀਆਂ ਜਿਹੜੀਆਂ ਗੱਲਾਂ ਹੈਗੀਆਂ ਉਹਨਾਂ ਦਾ ਕਹਿਣਾ ਇਹੀ ਹੈ ਕਿ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਸਟਾਈਲ ਆਫ ਵਰਕਿੰਗ ਹੈ ਡਿਕਟੇਟਰਸ਼ਿਪ ਵਾਲਾ ਉਹਦਾ ਸਟਾਈਲ ਹੈ ਉਹਨੂੰ ਲੀਡਰ ਬਰਦਾਸ਼ਤ ਨਹੀਂ ਕਰਦੇ ਤੁਹਾਨੂੰ ਮਾਝੇ ਦੇ ਜਿਹੜੇ ਲੀਡਰ ਜਿੰਨੇ ਸੀਨੀਅਰ ਲੀਡਰ ਨਹੀਂ ਆਏ ਉਹ ਸਾਰੇ ਇੱਕ ਇੱਕ ਕਰਕੇ ਬਿਕਰਮ ਸਿੰਘ ਮਜੀਠੀਆ ਨੇ ਖੁੱਡੇ ਲੈਣ ਲਾਏ ਉਹਨਾਂ ਨੂੰ ਹਰਾਉਣ ਦੇ ਵਿੱਚ ਰੋਲ ਪਲੇ ਕੀਤਾ ਅਸੈਂਬਲੀ ਚੋਣਾਂ ਜਿੱਤਣ ਨਹੀਂ ਦਿੱਤੀਆਂ ਸੋ ਇਹ ਚੀਜ਼ਾਂ ਸਾਰੀਆਂ ਜਿਹੜੀਆਂ ਉਹ ਲੀਡਰਾਂ ਦੇ ਮਨਾਂ ਦੇ ਵਿੱਚ ਹੈਗੀਆਂ ਜਿਹਨੂੰ ਹੁਣ ਟਕਸਾਲੀ ਲੀਡਰ ਯਾਦ ਆ ਕੇ ਹੁਣ ਉਹਨਾਂ ਨੂੰ ਕਹਿੰਦੇ ਲਿਸਟਾਂ ਬਣਾਓ ਉਹਨਾਂ ਨੂੰ ਮਿਲਣਾ ਉਹਨਾਂ ਦੇ ਘਰਾਂ 'ਚ ਜਾਣਾ 10 ਸਾਲ ਉਹਨਾਂ ਨੂੰ
मतलब बिल्कुल एक तरह नाल तुसीं कह सकदे बेइज्जत किया और नकार के रखिया अपने अपने इलाके दे विच। सो जिहड़ा एक सब तो वड्डा इहदे च जिहड़ा रोल जिहड़ा आपां डिस्कस नहीं कर रहे वो अकाली दल दे क्राइसिस दा एक वड्डा कारण है बिक्रम सिंह मजीठिया। तो जिहड़ा जिहदे जिहदी करके सारा बादल परिवार जिहड़ा वो बदनाम भी होया। बादल परिवार ने अपने अपने दा काम कीते पर उहदे बहुत ज़्यादा हाथ जिहड़ा है वो जिवें ड्रग्स दा मामला है उहदे विच सब तो वड्डा बिक्रम सिंह मजीठिया दे करके बदनामी हुई है। और पटियाला रैली ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਸਟੇਜ ਤੇ ਨਹੀਂ ਬੈਠਣ ਦਿੱਤਾ ਗਿਆ, ਪਿੱਛੇ ਰੱਖਿਆ ਗਿਆ ਉਹਨੂੰ। ਬਿਲਕੁਲ ਗਲਤ ਗੱਲ ਹੈ, ਉਹ ਮੰਚ ਤੋਂ ਬੋਲੇ ਹੈ ਬੈਂਸ ਸਾਹਿਬ ਕਿ ਬਾਦਲ ਪਰਿਵਾਰ ਬਾਦਲ ਪਰਿਵਾਰ ਜੇ ਮੈਂ ਤੁਹਾਡੇ ਕੋਲ ਆਉਂਗਾ ਤੁਹਾਡੇ ਕੋਲ ਆਉਂਗਾ ਲੰਗਾ ਜਵਾਬ ਲਾਉਂਗਾ ਬਾਦਲ ਬਾਦਲ ਪਰਿਵਾਰ ਇਹ ਗੱਲ ਨੂੰ ਸਮਝਦਾ ਹੈ ਕਿ ਜਿਹੜਾ ਸਾਡਾ ਬਹੁਤ ਨੁਕਸਾਨ ਹੋ ਚੁੱਕਿਆ ਹੈ ਔਰ ਟੀਮ ਦੇ ਵਰਗੇ ਸੀਨੀਅਰ ਲੋਕ ਸਿਰਫ ਬਿਕਰਮ ਸਿੰਘ ਮਜੀਠੀਆ ਕਰਕੇ ਤੁਸੀਂ ਇਹ ਕਰ ਰਹੇ ਹੋ, ਉਹ ਬਹੁਤ ਵੱਡਾ ਕਾਰਨ 90% ਬਹੁਤ ਵੱਡਾ ਕਾਰਨ ਤੁਸੀਂ ਇਹ ਗੱਲ ਕਰ ਰਹੇ ਹੋ। ਬਿਲਕੁਲ ਬਿਲਕੁਲ ਆਖਰੀ ਮੈਂ ਬ੍ਰੇਕ ਲੈਣਾ, ਬ੍ਰੇਕ ਤੋਂ ਵਾਪਸ ਆਉਂਗਾ ਜਦੋਂ ਤੋਂ ਵਾਪਸ ਆਵਾਂ ਕਿ ਕ੍ਰਾਈਸਿਸ ਕਿੰਦੇ ਅੱਗੇ ਹੈਗਾ, ਕ੍ਰਾਈਸਿਸ ਪੰਜਾਬ ਅੱਗੇ ਕਿਹੜਾ ਹੈਗਾ, ਉਸ ਦੀ ਗੱਲ ਕਿਉਂ ਨਹੀਂ ਹੋ ਰਹੀ, ਪਰਿਵਾਰਾਂ ਦੀ ਗੱਲ ਸਿਰਫ ਹੋ ਰਹੀ ਹੈ, ਪੰਜਾਬ ਦੇ ਮੁੱਦਿਆਂ ਦਾ ਜ਼ਿਕਰ ਨਹੀਂ ਹੋ ਰਿਹਾ। ਬ੍ਰੇਕ ਤੋਂ ਵਾਪਸ ਆਵਾਂਗੇ, ਸਵਾਲ ਇਹੀ ਰਹੇਗਾ ਰੈਲੀਆਂ ਦੇ ਰੋਲੇ ਚੋਂ ਨਿਕਲਿਆ ਕੀ ਹੈ। ਸਵਾਲ ਅਸੀਂ ਇਹ ਪੁੱਛ ਰਹੇ ਹਾਂ ਕਿ ਕਾਂਗਰਸ ਦੀ ਲੰਬੀ ਤੇ ਅਕਾਲੀਆਂ ਦੀ ਪਟਿਆਲਾ ਰੈਲੀ ਨੇ ਬਰਗਾੜੀ ਨਾਲ ਇਨਸਾਫ ਕੀਤਾ, ਡਾਕਟਰ ਗੁਰਪ੍ਰੀਤ ਸੰਧੂ ਮੈਂ ਆ ਰਿਹਾ ਤੁਹਾਡੇ ਕੋਲ, ਇੱਕ ਸਵਾਲ ਮੈਨੂੰ ਆਕੜੀ ਸਾਹਿਬ ਤੋਂ ਲੈ ਲੈਂਦੋ। ਆਕੜੀ ਸਾਹਿਬ, ਪਰਿਵਾਰ ਦਾ ਕ੍ਰਾਈਸਿਸ ਹੈ, ਪੰਜਾਬ ਦਾ ਕ੍ਰਾਈਸਿਸ ਕਿਸੇ ਨੂੰ ਨਹੀਂ ਦਿਖਦਾ ਪਿਆ ਹੁਣ? ਨਹੀਂ, ਕਿਹੜੇ ਪਰਿਵਾਰ ਦਾ ਕ੍ਰਾਈਸਿਸ ਹੈ? ਹਾਂ, ਕਿਸ ਪਰਿਵਾਰ ਦੀ ਗੱਲ ਕਰਦੇ ਹੋ? ਉਸ ਪਰਿਵਾਰ ਦੀ ਗੱਲ ਕਰਦੇ ਹੋ ਜਿਹਨੇ ਪੰਜਾਬ ਦੇ ਹਰ ਜਿਹੜੇ ਜਾਇਜ਼ ਮੰਗਾਂ ਸੀ, ਜਾਇਜ਼ ਹੱਕ ਸੀ ਲੈਣ ਲਈ ਵੱਡਾ ਲੰਬਾ ਸੰਘਰਸ਼ ਕੀਤਾ, ਜੇਲ੍ਹਾਂ ਕੱਟੀਆਂ, ਉਸ ਪਰਿਵਾਰ ਦੀ ਅੱਜ ਕਿਸ ਕ੍ਰਾਈਸਿਸ ਦੀ ਗੱਲ ਕਰ ਰਹੇ ਹਾਂ ਆਪਾਂ? ਮੈਨੂੰ ਨਹੀਂ ਸਮਝ ਆਉਂਦੀ ਕ੍ਰਾਈਸਿਸ ਕਿਸ ਗੱਲ ਨੂੰ ਕਹਿ ਰਹੇ ਹੋ। ਸ਼੍ਰੋਮਣੀ ਅਕਾਲੀ ਦਲ ਬਹਾਦੁਰ ਪਾਰਟੀ ਹੈ ਜਿਹੜੀ ਪਾਰਟੀ ਦਾ ਜਨਮੀ ਸ਼ਹੀਦਾਂ ਦੀਆਂ ਸ਼ਹਾਦਤਾਂ ਤੋਂ ਹੋਇਆ, ਖੂਨ ਡੁੱਲ ਕੇ ਸ਼ਹੀਦਾਂ ਦੀ ਜਥੇਬੰਦੀ ਕਹਾਈ ਜਾਂਦੀ ਹੈ ਪੰਜਾਬ ਦੇ ਵਿੱਚ। ਜੇ ਕਿਤੇ ਨਾ ਕਿਸੇ ਨਾ ਰੂਪ 'ਚ ਕਿਸੇ ਆਗੂ ਸਾਹਿਬਾਨ ਦੇ ਕੋਈ ਗਿਲੇ ਸ਼ਿਕਵੇ ਹੈ, ਉਹ ਪਾਰਟੀ ਦੇ ਪਲੇਟਫਾਰਮ ਦੇ ਨਜਿੱਠੇ ਜਾਣੇ। ਲੇਕਿਨ ਬੈਂਸ ਸਾਹਿਬ ਨੇ ਜਿਹੜੀ ਗੱਲ ਕਹੀ ਹੈ ਕਿ 10 ਸਾਲਾਂ 'ਚ ਉਹਨਾਂ ਸਾਰੇ ਸਤਿਕਾਰਯੋਗ ਜਿਹੜੇ ਬਜ਼ੁਰਗ ਜਾਂ ਪੁਰਾਣੇ ਟਕਸਾਲੀ ਅਕਾਲੀ ਸੀ ਉਹਨਾਂ ਨੂੰ ਉਹਨਾਂ ਦੀ ਸੁਣਵਾਈ ਨਹੀਂ ਹੋਈ, ਮੈਨੂੰ ਇੱਕ ਗੱਲ ਇੱਕ ਲੀਡਰ ਦਾ ਨਾਂ ਦੱਸਣ ਬੈਂਸ ਸਾਹਿਬ ਕਿਸ ਆਗੂ ਸਾਹਿਬਾਨ ਦਾ ਸਤਿਕਾਰ ਨਹੀਂ ਹੋਇਆ। ਮੈਂ ਇਹ ਮਤਲਬ ਇੱਕ ਮੰਚ ਦੀ ਗੱਲ ਕਹਿਣੀ ਜਾਂ ਲੋਕਾਂ ਨੂੰ ਆਪਣਾ ਗਮਰਾਹ ਕਰਨ ਵਾਲੀ ਗੱਲ ਹੈ। ਜ਼ਿਕਰ ਕੀਤਾ ਸੀਗਾ, ਹਾਂ, ਜਿਹੜੀ ਗੱਲ ਬਿਕਰਮ ਮਜੀਠੀਆ ਜੀ ਦੀ ਗੱਲ ਕਰਦੇ ਹੋ ਜੀ, ਮੁੱਦਾ ਇਹ ਹੈ ਜੀ, ਜਿਸ ਇਨਸਾਨ ਦੇ ਝੋਲੀ 'ਚ ਕੁਛ ਹੋਏਗਾ, ਜਿਸ ਇਨਸਾਨ ਦੇ ਪੱਲੇ ਕੁਛ ਹੋਏਗਾ, ਉਹਦੀ ਨੁਕਤਾਚੀਨੀ, ਉਹਦੀ ਵਿਰੋਧਤਾ ਸੁਭਾਵਿਕ ਹੈ, ਇਹ ਸਾਡੇ ਸਮਾਜ ਦੀ ਫਿਤਰਤ ਹੈ। ਜਿੱਥੋਂ ਤੱਕ ਤਲਕ ਸਾਹਿਬ ਬਿਕਰਮ ਸਿੰਘ ਮਜੀਠੀਆ ਦਾ ਬਹਾਦੁਰ ਨੇਤਾ ਸ਼੍ਰੋਮਣੀ ਅਕਾਲੀ ਦਲ ਦਾ, ਜਿਹਦੇ ਘਰੇ ਨਾ ਤਾਂ ਨਸ਼ਾ ਵੜਦਾ ਨਾ ਕੋਈ ਨਸ਼ਾ ਕਰਕੇ ਉਹਦੇ ਘਰੇ ਜਾ ਸਕਦਾ, ਅਤੇ ਉਹਨਾਂ ਉਸ ਲੀਡਰ ਨੂੰ ਕਾਂਗਰਸ ਪਾਰਟੀ ਅਤੇ ਆਮ ਆਦਮੀ ਪਾਰਟੀ ਨੇ ਇਸ ਤਰੀਕੇ ਜਲਾਲਤ ਦੇਣ ਦਾ ਯਤਨ ਕੀਤਾ, ਲੇਕਿਨ ਉਸ ਜਲਾਲਤ 'ਚੋਂ ਉਹ ਬਾਖੂਬੀ ਬਰੀ ਨਿਕਲਿਆ, ਪਰਮਾਤਮਾ ਦੀ ਰਹਿਮਤ ਹੋਈ ਹੈ। ਇਹਨਾਂ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਜਨਤਕ ਤੌਰ 'ਤੇ ਜਿਹੜੀ ਮਾਫ਼ੀ ਮੰਗੀ ਗਈ, ਲੇਕਿਨ ਕਾਂਗਰਸ ਪਾਰਟੀ ਨੂੰ ਉਹ ਹਜ਼ਮ ਨਹੀਂ ਆਇਆ। ਜਿਸ ਬੰਦੇ ਨੇ ਆਪਣੀ ਕੀਤੀ ਗੱਲ ਵਿਡਰਾ ਕਰ ਲਈ ਹੋਵੇ, ਉਸ ਨੇਤਾ ਦੇ ਉੱਤੇ ਹੁਣ ਇਹ ਗੱਲ ਕਹਿ ਰਿਹਾ ਕਿ ਉਹ ਸਟੇਜ ਤੇ ਬੈਠੇ ਇੱਕ ਮਿੰਟ ਮਿਸਟਰ ਬੈਂਸ ਨੇ ਕੋਈ ਗੱਲ ਮਿਸਟਰ ਬੈਂਸ ਨੇ ਇੱਕ ਗੱਲ ਕੀਤੀ ਸੀ ਕਿ ਮੰਚ ਤੇ ਉਹਨਾਂ ਅੱਗੇ ਨਹੀਂ ਬਿਠਾਇਆ। ਨਹੀਂ, ਸਾਹਿਬ ਬਿਕਰਮ ਸਿੰਘ ਮਜੀਠੀਆ ਮੰਚ ਤੋਂ ਬੋਲੇ ਹੈ, ਉਹਨਾਂ ਨੇ ਸੰਬੋਧਨ ਵੀ ਕੀਤਾ ਰਹੇ, ਉਹਨਾਂ ਨੇ ਸਵਾਲ ਕੀਤਾ ਸੀ ਅੱਗੇ ਨਹੀਂ ਬਿਠਾਇਆ ਗਿਆ। ਸੁਣੋ ਮੇਰੀ ਗੱਲ ਸੁਣੋ, ਲੇਕਿਨ ਪਹਿਲੀ ਰੋ ਦੇ ਵਿੱਚ ਜੋ ਸੀਨੀਅਰ ਲੀਡਰਸ਼ਿਪ ਸੀ, ਲੇਕਿਨ ਸਾਹਿਬ ਬਿਕਰਮ ਸਿੰਘ ਮਜੀਠੀਆ ਉਸੇ ਲਾਈਨ ਦੇ ਵਿੱਚ ਬੈਠੇ ਸੀ ਬਾਈ ਚਾਂਸ, ਕਿਉਂਕਿ ਇਹਨਾਂ ਨੇ ਗਲਤ ਕਿਹਾ। ਨਹੀਂ ਨਹੀਂ, ਮਿਸਟਰ ਬੈਂਸ ਨੇ ਡਿਨਾਈ ਕਰ ਦਿੱਤਾ, ਖਾਰਜ ਕਰ ਦਿੱਤਾ, ਬਿਲਕੁਲ ਗਲਤ ਗੱਲ ਹੈ ਇਹਨਾਂ ਦੀ, ਗਲਤ ਕਹਿ ਰਹੇ ਹੋ। ਬਿਲਕੁਲ, ਉਹ ਪਹਿਲੀ ਰੋ ਦੇ ਵਿੱਚ ਬੈਠੇ ਸੀ, ਆਈ ਵਿਟਨੈਸ, ਮੈਂ ਉਸ ਸਟੇਜ ਦੇ ਉੱਤੇ ਸੀ, ਮੰਚ ਦੇ ਉੱਤੇ ਸੀ, ਪਹਿਲੀ ਰੋ ਦੇ ਵਿੱਚ ਹੀ ਬੈਠੇ ਸੀ। ਜਦੋਂ ਬੋਲ ਕੇ ਹਟੇ ਹੈ, ਜਿਸ ਚੇਅਰ 'ਤੇ ਪਹਿਲਾਂ ਉਹ ਬਿਰਾਜਮਾਨ ਸਨ, ਉਸ ਚੇਅਰ 'ਤੇ ਜਹਿਦਾਰ ਤੋਤਾ ਸਿੰਘ ਜੀ ਆ ਕੇ ਬਹਿ ਗਏ, ਲੇਕਿਨ ਕਿਉਂਕਿ ਉਹ ਬਜ਼ੁਰਗ ਹੈ, ਪੁਰਾਣੇ ਟਕਸਾਲੀ ਅਕਾਲੀ ਆਗੂ, ਉਹਨਾਂ ਤੋਂ ਦੁਬਾਰਾ ਕੁਰਸੀ ਲੈਣ ਦੀ ਗੱਲ ਨਹੀਂ ਸੀ, ਉਹ ਨਾਲ ਚੀਮਾ ਸਾਹਿਬ ਜਿੱਥੇ ਕੰਡਕਟ ਕਰ ਰਹੇ ਸੀ ਸਟੇਜ ਨੂੰ, ਉਹਦੇ ਨਾਲ ਪਿੱਛੇ ਬਿਲਕੁਲ ਉਹਨਾਂ ਦੇ ਆ ਕੇ ਬਹਿ ਗਏ। ਦੱਸੋ ਇਹ 'ਚ ਗਲਤ ਕੀ ਗੱਲ ਹੋ ਗਈ? ਗਲਤ ਕੀ ਗੱਲ ਹੋ ਗਈ? ਹਰ ਗੱਲ ਨੂੰ ਬਿਕਰਮ ਸਿੰਘ ਮਜੀਠੀਆ ਜਿਹੜੇ ਹੈ, ਤੁਹਾਨੂੰ ਯਾਦ ਹੋਣਾ ਮਲੋਟ ਦੇ ਵਿੱਚ ਵੀ ਰੈਲੀ ਹੋਈ ਸੀ ਬੀਜੇਪੀ ਦੀ, ਉੱਥੇ ਵੀ ਇਹਨਾਂ ਨੂੰ ਮਜਬੂਰਨ ਬਿਕਰਮ ਸਿੰਘ ਮਜੀਠੀਆ ਨੂੰ ਪਿੱਛੇ ਰੱਖਣਾ ਪਿਆ ਸੀਗਾ, ਸਟੇਜ ਦੇ ਉੱਤੇ ਨਹੀਂ ਬੁਲਾਇਆ ਗਿਆ ਸੀਗਾ। ਔਰ ਤੁਹਾਨੂੰ ਮੈਂ ਯਾਦ ਕਰਾਂਦਾ, ਅੰਮ੍ਰਿਤਸਰ ਜਦੋਂ ਲੋਕ ਸਭਾ ਦੀ ਇਲੈਕਸ਼ਨ ਹੋਈ ਸੀਗੀ, ਕੈਪਟਨ ਅਮਰਿੰਦਰ ਸਿੰਘ ਅਤੇ ਜੈਟਲੀ ਦੇ ਵਿੱਚ ਜਿਹੜਾ ਹੋਇਆ ਸੀ ਪੇੜ, ਉਹਦੇ ਵਿੱਚ ਜੈਟਲੀ ਹਾਰਿਆ ਸੀਗਾ, ਔਰ ਉਹਦੇ ਵਾਸਤੇ ਵੀ ਜਿਹਨਾਂ ਨੇ ਹਰਾਇਆ ਬੈਂਸ ਸਾਹਿਬ, ਸੁਣੋ, ਉੱਥੇ ਵੀ ਜਿਹੜਾ ਤੁਸੀਂ ਉੱਥੇ ਵੀ ਮਜੀਠੀਆ ਸਪੋਰਟ ਕਰ ਰਹੇ ਸੀ, ਉਹਨਾਂ ਦੇ ਹਲਕੇ 'ਚੋਂ ਕਿੰਨੀ ਵੱਡੀ ਲੀਡ ਲਈ ਜੈਟਲੀ ਸਾਹਿਬ ਨੇ, ਤਾਂ ਰਿਕਾਰਡ ਹੈ ਇੱਕ ਟਾਈਮ ਉਹਦੇ 'ਚ ਆ ਗਿਆ ਸੀਗਾ। ਜੈਟਲੀ ਜੈਟਲੀ ਸਾਹਿਬ ਨੇ ਮਨਾ ਕਰਤਾ ਸੀਗਾ ਕਿ ਜਿੱਥੇ ਮੈਂ ਬੋਲਾਂ ਉੱਥੇ ਮਜੀਠੀਆ ਨਹੀਂ ਆਉਣਾ ਚਾਹੀਦਾ, ਉੱਥੇ ਅੰਮ੍ਰਿਤਸਰ ਲੋਕ ਸਭਾ ਦੇ ਬੈਂਸ ਸਾਹਿਬ, ਮੈਨੂੰ ਇੱਕ ਗੱਲ ਦੱਸ ਦਿਓ, ਮੈਂ ਤੁਹਾਡੀ ਜ਼ਬਾਨ ਤੋਂ ਸੁਣਨਾ ਚਾਹੁੰਦਾ, ਰਿਕਾਰਡ ਹੈ, ਤੁਹਾਡੇ ਕੋਲ ਵੀ ਹੋਊਗੀ ਇਹ ਜਾਣਕਾਰੀ, ਸਾਹਿਬ ਬਿਕਰਮ ਸਿੰਘ ਮਜੀਠੀਆ ਦੀ
ਵਿਧਾਨ ਸਭਾ ਹਲਕੇ ਚੋਂ ਕਿੰਨੀ ਲੀਡ ਤੇ ਜੈਟਲੀ ਜੀ ਜਿੱਤੇ ਜੀ ਇਹ ਦੱਸ ਦਿਓ। ਸਹਿਮਤ ਹੋ ਆਪਣੇ ਹਲਕੇ ਚੋਂ ਜਿੱਤ ਰਹੇ ਹੈ, 30-32 ਹਜ਼ਾਰ ਦੀ ਲੀਡ ਲੈ ਰਹੇ ਹੈ ਤੇ ਤੁਸੀਂ ਕਹਿ ਰਹੇ ਹੋ ਬਿਕਰਮ ਜੀ ਉੱਥੇ ਬਿਕਰਮ ਸਿੰਘ ਮਜੀਠੀਆ ਜਿਹੜਾ ਇਲੈਕਸ਼ਨ ਇੰਚਾਰਜ ਸੀਗਾ ਔਰ ਜੈਟਲੀ ਦੀ ਹਾਰ ਦਾ ਜਿਹੜਾ ਪੂਰਾ ਜ਼ਿੰਮੇਵਾਰੀ ਨਹੀਂ ਗੱਲ ਪਤਾ ਲੱਗੀ ਤੇ ਬਿਕਰਮ ਜੀ ਸਿੰਘ ਮਜੀਠੀਆ ਤੇ ਕਿਉਂ ਫੋਕਸ ਕੀਤਾ ਜਾ ਰਿਹਾ ਅਕਾਲੀ ਦਲ ਸਾਰਾ ਹੀ ਕੁਐਸਚਨ ਚ ਹੈ। ਜਿਹੜਾ ਪ੍ਰਕਾਸ਼ ਸਿੰਘ ਬਾਦਲ ਤੇ ਸੰਗੇੜਾ ਜੀ ਇੱਕ ਮਿੰਟ ਬੰਦ ਦੇ ਆਕੜੀ ਸੰਗੇੜਾ ਜੀ ਇੱਕ ਮਿੰਟ ਦੇ ਆਕੜੀ ਕਰੋ ਜੋ ਸੁਣ ਲਓ ਨਾ ਉਹ ਤੋਂ ਬਾਅਦ ਆਜੂਗਾ ਤੁਹਾਡੇ ਕੋਲੇ ਮੈਂ ਆਜੂਗਾ ਸਾਨੂੰ ਬੇਨਤੀ ਕਰਨੀ ਤੁਸੀਂ ਅਰਵਿੰਦ ਕੇਜਰੀਵਾਲ ਦਾ ਇਲਜ਼ਾਮ ਲਾਇਆ ਸੀਗਾ ਜਵਾਬ ਤਾਂ ਲੈ ਲਓ ਮੈਂ ਪਹਿਲਾਂ ਮੈਂ ਇੱਕ ਸ਼ਬਦ ਆ ਬੋਲੋ ਉਹਨਾਂ ਦਾ ਨਾਮ ਸਾਹਿਬ ਬਿਕਰਮ ਸਿੰਘ ਮਜੀਠੀਆ ਨਾ ਕਿ ਬਿਕਰਮਜੀਤ ਸਿੰਘ ਮਜੀਠੀਆ ਕਾਇੰਡ ਨੂੰ ਕਰੈਕਸ਼ਨ ਕਰ ਲਓ ਹਾਂ ਸਰ ਮਿਸਟਰ ਸੰਗੜਾ ਹਾਂ ਬੋਲੋ ਤੁਸੀਂ ਗੱਲ ਪੂਰੀ ਮੈਂ ਤਾਂ ਇਹ ਗੱਲ ਕਹਿਣੀ ਚਾਹੁੰਦਾ ਹਾਂ ਵੀ ਇੱਕ ਵਿਅਕਤੀ ਤੇ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਆਗੂ ਤੇ ਕਿਉਂ ਇੰਨਾ ਫੋਕਸ ਹੋ ਰਿਹਾ ਜਦ ਕਿ ਸਾਰੇ ਜਿਹੜੇ ਮੇਨ ਆਗੂ ਹੈ ਤੁਸੀਂ ਕਰਾਇਆ ਫੋਕਸ ਨਾ ਅਸੀਂ ਨਹੀਂ ਕਰਾਇਆ ਤੁਸੀਂ ਕਰਾਤਾ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਕਰਾਇਆ ਮੈਂ ਉਹਦਾ ਗੱਲ ਦਾ ਜਵਾਬ ਦੇਣ ਲੱਗਾ ਸੀ ਤੁਸੀਂ ਮੈਨੂੰ ਉਹ ਦੇਣ ਨਹੀਂ ਦਿੱਤਾ ਅਸੀਂ ਨਹੀਂ ਉਹਨਾਂ ਦੀ ਬਦਨਾਮੀ ਕੀਤੀ ਅਸੀਂ ਨਹੀਂ ਭੰਡੀ ਪ੍ਰਚਾਰ ਕੀਤਾ ਕਿਉਂ ਨਹੀਂ ਕੀਤਾ ਤੁਸੀਂ ਸਹੀ ਕੀਤਾ ਤੁਸੀਂ ਅਖਬਾਰ ਵਿੱਚ ਸੱਚਾ ਪ੍ਰਚਾਰ ਕੀਤਾ ਤੁਸੀਂ ਸਹੀ ਤੁਸੀਂ ਸਾਰੀ ਫੇਸਬੁੱਕ ਭਰਤੀ ਨਹੀਂ ਫਿਰ ਝੂਠ ਕਾ ਮਾਰਦੇ ਆ ਤੁਸੀਂ ਸਾਰੀ ਫੇਸਬੁੱਕ ਤੇ ਮੈਂ ਕਹਤਾ ਹੂੰ ਬਿਕਰਮ ਜੀ ਦਾ ਤਸਕਰ ਹੈ ਮੈਂ ਕਹਤਾ ਹੂੰ ਤਸਕਰ ਹੈ ਮੇਰੇ ਤੇ ਕੇਸ ਕਰੋ ਤੇ ਮੁੜ ਕੇ ਤੁਸੀਂ ਥੁੱਕੇ ਚੱਟੀ ਜਾਂਦੇ ਇਹਨਾਂ ਨੂੰ ਬੁਲਾ ਲਓ ਥੁੱਕੇ ਚੱਟੀ ਜਾਂਦੇ ਨਹੀਂ ਫਿਰ ਤੁਸੀਂ ਥੁੱਕੇ ਚੱਟਦੇ ਹੋ ਆਪਣੀ ਕਹੀ ਗੱਲ ਤੁਸੀਂ ਚੱਟਦੇ ਹੋ ਥੁੱਕੇ ਥੋੜਾ ਲੀਡਰ ਨੇ ਚੱਟਿਆ ਹੁਣ ਚੱਟਦਾ ਹੈ ਸੰਗਤ ਦਾ ਆਹ ਡਿਬੇਟ ਹੈ ਐਡੀ ਲੰਬੀ ਗੱਲ ਹੈ ਇੱਕ ਮਿੰਟ ਪਲੀਜ਼ ਆਪਾਂ ਤਸੀਰ ਰੱਖੀ ਥੋੜੀ ਸ਼ਬਦਾਂ ਦੀ ਮਰਿਆਦਾ ਰੱਖੀ ਇੱਕ ਮਿੰਟ ਮੈਂ ਕਹਿੰਦਾ ਸੱਚਾ ਪ੍ਰਚਾਰ ਕੀਤਾ ਅਸੀਂ ਝੂਠਾ ਪ੍ਰਚਾਰ ਨਹੀਂ ਕੀਤਾ ਅੱਜ ਵੀ ਕਹਿੰਦੇ ਆ ਮਾਫੀ ਕਰੋਗੇ ਜੀ ਦੇਖੋ ਗੱਲ ਸੁਣੋ ਟੈਕਨੀਕਲ ਗੱਲ ਸੀਗੀ ਪੈਸੇ ਮਿਲੇ ਸੀ ਜੋ ਇਨਕੁਆਇਰੀ ਚੱਲ ਰਹੀ ਸੀਗੀ ਜੋ ਚ ਤੱਥ ਸਾਹਮਣੇ ਆਏ ਆ ਹੋਰ ਵੀ ਡਿਪਾਰਟਮੈਂਟਸ ਵਿੱਚੋਂ ਦੋਸ਼ ਲੱਗੇ ਆ ਅਸੀਂ ਉਹਨਾਂ ਹੀ ਦੋਸ਼ਾਂ ਨੂੰ ਉਭਾਰਿਆ ਆ ਉਹ ਚ ਕੋਈ ਅਸੀਂ ਆਪਣੇ ਕੋਲੋਂ ਕੋਈ ਗੱਲ ਨਹੀਂ ਲਾਈ ਹੈਗੀ ਰਹੀ ਗੱਲ ਕੇਜਰੀਵਾਲ ਸਾਹਿਬ ਦੀ ਜਿਹੜੇ ਉਹਨਾਂ ਨੇ ਜੋ ਵੀ ਉਹ ਫੈਸਲਾ ਹੋਇਆ ਜਿਸ ਪੱਧਰ ਤੇ ਹੋਇਆ ਅਸੀਂ ਵੀ ਉਹਦਾ ਵਿਰੋਧ ਕੀਤਾ ਵੀ ਕਿਉਂ ਹੋਇਆ ਜੀ ਸਾਨੂੰ ਉਹਨਾਂ ਨੇ ਐਕਸਪਲੇਨ ਕੀਤਾ ਸਾਡੀ ਸਲਾਹ ਨਹੀਂ ਸੀ ਲਈ ਗਈ ਉਹ ਚੀਜ਼ ਓਵਰ ਹੋ ਚੁੱਕੀ ਆ ਉਹ ਸਿਰਫ ਤੇ ਸਿਰਫ ਇੱਕ ਡੈਫੇਮੇਸ਼ਨ ਕੇਸ ਨਾਲ ਰਿਲੇਟਡ ਸੀ ਅਸੀਂ ਕੋਈ ਕਿਸੇ ਨੂੰ ਕਲੀਨ ਚਿੱਟ ਨਹੀਂ ਦਿੱਤੀ ਪੰਜਾਬ ਦਾ ਯੂਨਿਟ ਜਿਹੜਾ ਉਦਾਂ ਹੀ ਉਸ ਮੰਗ ਤੇ ਵੀ ਉਦਾਂ ਹੀ ਖੜਾ ਆ ਤੇ ਸਾਡੇ ਦੋਸ਼ ਵੀ ਉਦਾਂ ਹੀ ਖੜੇ ਆ ਉਹ ਇੱਕ ਸਪੈਸੀਫਿਕ ਕੇਸ ਨਾਲ ਰਿਲੇਟਡ ਸੀਗਾ ਕਿਉਂਕਿ ਉਹਨਾਂ ਤੇ ਕੇਸਾਂ ਦੀ ਗਿਣਤੀ ਬਹੁਤ ਜ਼ਿਆਦਾ ਹੋ ਗਈ ਸੀ ਟਾਈਮ ਜ਼ਿਆਦਾ ਵੇਸਟ ਹੁੰਦਾ ਸੀਗਾ ਸੋ ਉਹ ਅਸੀਂ ਕੋਲੋਂ ਨਹੀਂ ਲਾਇਆ ਝੂਠਾ ਪ੍ਰਚਾਰ ਨਹੀਂ ਕੀਤਾ ਅਸੀਂ ਸੱਚਾ ਪ੍ਰਚਾਰ ਕੀਤਾ ਆ ਕਾਂਗਰਸ ਨੂੰ ਚਾਹੀਦਾ ਸੀਗਾ ਕਿ ਉਹ ਮੁੱਦਿਆਂ ਦਾ ਜ਼ਿਕਰ ਹੋਣ ਦੇਵੇ ਪੰਜਾਬ ਦੀ ਸਿਆਸਤ ਦੇ ਵਿੱਚ ਮੁੱਦਿਆਂ ਦੀ ਗੱਲ ਸੁਣੇ ਉਹ ਸੁਣਵਾਈ ਕਰੇ ਸਰਕਾਰਾਂ ਦਾ ਕੰਮ ਤਾਂ ਕੰਮ ਕਰਨਾ ਹੁੰਦਾ ਸਰਕਾਰ ਤਾਂ ਰੈਲੀਆਂ ਕਰ ਰਹੀ ਹੈ ਮੈਂ ਵਾਰ ਵਾਰ ਇਹ ਸਵਾਲ ਕਰ ਰਿਹਾ ਕਿਉਂਕਿ ਅਧਿਆਪਕ ਜਥੇਬੰਦੀਆਂ ਉਹ ਧਰਨੇ ਤੇ ਬੈਠੀਆਂ ਬੇਰੁਜ਼ਗਾਰ ਯੂਨੀਅਨਾਂ ਉਹ ਲੱਗੀਆਂ ਪਈਆਂ ਡੀਏ ਦੀਆਂ ਕਿਸ਼ਤਾਂ ਪਿੱਛੇ ਰੋਲਾ ਪਿਆ ਹੋਇਆ ਖਜ਼ਾਨਾ ਖਾਲੀ ਹੈ ਹੋਰ ਕਿੰਨੇ ਮਸਲੇ ਹੈਗੇ ਪੰਜਾਬ ਦੇ ਨਸ਼ੇ ਦਾ ਮੁੱਦਾ ਐਡਾ ਵੱਡਾ ਹੈਗਾ ਉਹਨਾਂ ਸਾਰੇ ਮੁੱਦਿਆਂ ਨੂੰ ਛੱਡ ਕੇ ਕਾਂਗਰਸ ਰੈਲੀਆਂ ਕਰ ਰਹੀ ਹੈ ਕਾਂਗਰਸ ਰੈਲੀਆਂ ਕਰ ਰਹੀ ਹੈ ਸਰਕਾਰ ਰੈਲੀਆਂ ਨਹੀਂ ਕਰ ਰਹੀ ਫਰਕ ਇਹ ਹੈ ਤੇ ਸਰਕਾਰ ਤਾਂ ਕੰਮ ਕਰਦੀ ਨਾ ਜਦੋਂ ਰੈਲੀਆਂ ਹੁੰਦੀਆਂ ਸਾਡੀ ਅੱਧੀ ਕੈਬਨਟ ਉੱਥੇ ਬੈਠੀ ਹੋਈ ਸੀਗੀ ਰੈਲੀਆਂ ਤੋਂ ਪਹਿਲਾਂ ਕਾਂਗਰਸ ਦਾ ਹੱਕ ਹੈ ਜਿਹੜੇ ਰੈਲੀਆਂ ਤੇ ਬੈਠੇ ਆ ਸੀਐਮ ਦੇ ਸਣੇ ਉਹ ਕਾਂਗਰਸ ਦੇ ਮੈਂਬਰ ਨੇ ਜਦੋਂ ਕਾਂਗਰਸ ਇਲੈਕਸ਼ਨ ਮੋਡ ਦੇ ਵਿੱਚ ਆ ਮੋਦੀ ਜੀ ਥਾਂ ਥਾਂ ਤੇ ਤੁਰੇ ਫਿਰਦੇ ਪ੍ਰਧਾਨ ਮੰਤਰੀ ਨਹੀਂ ਹੁਣ ਕੰਮ ਕੋਈ ਨਹੀਂ ਰੈਲੀਆਂ ਤੇ ਜਾ ਕੇ ਬੋਲਦਾ ਉਹ ਸਿੱਧੂ ਸਾਹਿਬ ਬੀਜੀ ਸੀ ਕਿਤੇ ਤੁਸੀਂ ਕੀ ਲੈਣਾ ਸਿੱਧੂ ਸਾਹਿਬ ਤੋਂ ਸਾਡੀ ਪਾਰਟੀ ਦੇ ਕਿਉਂ ਨਹੀਂ ਲੈਣਾਗਾ ਸਿੱਧੂ ਸਾਹਿਬ ਲਈ ਵਾਲਾ ਪਾਉਂਦੇ ਬਾਦਲਾਂ ਖਿਲਾਫ ਪਾਉਣਗੇ ਹਾਂ ਉਹ ਜਾਇਜ਼ ਪਾਉਂਦੇ ਆ ਕਿਉਂ ਨਹੀਂ ਗਏ ਫਿਰ ਮਰਜ਼ੀ ਉਹਦੀ ਜਾਂ ਸਾਡੀ ਮਰਜ਼ੀ ਕਿ ਕਾਂਗਰਸ ਦੀ ਮੰਨਦੇ ਨਹੀਂ ਸਿੱਧੂ ਉਹ ਨਹੀਂ ਨਹੀਂ ਇਹ ਤੁਹਾਡੀਆਂ ਟਟਕਲਾਂ ਮਦੇ ਨਾਮ ਨੇ ਸਿੱਧੂ ਹੀ ਇਜ਼ ਪਾਰਟ ਆਫ ਦੀ ਕਾਂਗਰਸ ਇਸ ਵੇਲੇ ਸਾਡਾ ਮੰਤਰੀ ਹੈ ਆਪਦੀਆਂ ਜਿਹੜੀਆਂ ਗੱਲਾਂ ਕਰਦਾ ਖੋਲ ਕੇ ਕਰਦਾ ਉਹਦੇ ਬਾਰੇ ਪਾਰਟੀ ਕੀ ਡਿਸੀਜਨ ਲੈਂਦੀ ਹੈ ਨਥਿੰਗ ਟੂ ਡੂ ਵਿਦ ਦ ਪਬਲਿਕ ਗੱਲ ਸਿਰਫ ਇੰਨੀ ਹੈ ਕਿ ਲੰਬੀ ਦੀ ਰੈਲੀ ਜਿਹੜੀ ਸੀ ਉਹਦੇ ਵਿੱਚ ਪਾਰਟਿਸਿਪੇਟ ਕਰਨਾ ਮਿਨਿਸਟਰਾਂ ਦਾ ਲਾਜ਼ਮੀ ਸੀ ਐਜ਼ ਕਾਂਗਰਸ ਮੈਂਬਰਸ ਔਰ ਸਰਕਾਰ ਨੇ ਉਸ ਚੀਜ਼ ਦਾ ਫਾਇਦਾ ਲੋਕਾਂ ਨੂੰ ਦਿੱਤਾ ਇਹ ਦੱਸ ਕੇ ਵੀ ਤੁਸੀਂ 18 ਮਹੀਨਿਆਂ ਦੇ ਵਿੱਚ ਜੋ ਸਾਡੇ ਫਿਰ ਸੰਧੂ ਸਾਹਿਬ ਇਹ ਕਹਿ ਦੋ ਵੀ ਸਿੱਧੂ ਸਾਹਿਬ ਦੇ ਮਹਿਕਮੇ ਨੇ ਕੋਈ ਕੰਮ ਨਹੀਂ ਕੀਤਾ ਇਸ ਲਈ ਸਿੱਧੂ ਸਾਹਿਬ ਉੱਥੇ ਗਏ ਨਹੀਂ ਹੁਣ ਦੋ ਗੱਲਾਂ ਹੈ ਆਕੜੀ ਜੀ ਕਹਿੰਦੇ ਵੀ ਬਿਕਰਮਜੀਤ ਸਿੰਘ ਮਜੀਠੀਆ ਦੇ ਘਰੇ ਡਰੱਗ ਵੜ ਨਹੀਂ ਸਕਦਾ ਵੜਨ ਦੀ ਲੋੜ ਨਹੀਂ ਬਾਹਰ ਬਾਹਰ ਵਿਕ ਜਾਂਦਾ ਸੀ ਨੰਬਰ 1 ਨੰਬਰ 2 ਸਰਦਾਰ ਪ੍ਰਕਾਸ਼ ਸਿੰਘ ਬਾਦਲ ਵਰਗਾ ਲੀਡਰ ਅੱਜ ਤੋਂ 30-25 ਸਾਲ ਪਹਿਲਾਂ ਕੋਈ ਨਹੀਂ ਸੀ ਠੀਕ ਹੈ ਜੀ ਅਤੇ ਅੱਜ ਉਹੀ ਲੀਡਰ ਜਿਹੜਾ ਹੈ ਉਹ ਲੋਕਾਂ ਦੀ ਨਫ਼ਰਤ ਦਾ ਆਪਣਾ ਬਣਿਆ ਪਿਆ
एक रीजन क्यों ये जिन्ना मर्जी कही जाना लीडर सपोर्ट करना इन्हों की मर्जी है किस लैवल तक थले जाके इन्होंने सपोर्ट करना किसी इंडिविजुअल का इन्हों की मर्जी लेकिन ये फैक्ट है कि जदों का सरदार सुखबीर सिंह बादल तो मजीठिया पार्टी से हावी होए है पार्टी का बेड़ा गर्क होया टकसाली जिहड़े उत्थे बैठे है डॉक्टर अजनाला अपना सेखवां साहब रणजीत सिंह ब्रह्मपुरी का किड्डा कद है उहनूं भावें इन्होंने जोर ला लिया फोन भी किए भी तुसीं आओ कहिंदे भाई गल हुण सिरे ते पहुँच गई है गल हुण महाराज साहब की बेदबी की आ गई है तुसीं तां उहदे ते भी लोकां ते इल्जाम लाई जांदे बजाय यह कहण दे भी बड़ी अफसोसजनक गल है तुसीं ना तां उत्थे गए ना बगराड़ी एक दिन तुसीं गए बगराड़ी जिहड़े बैठे उहनां नूं कही जांदे आ टैररिस्ट ने यह मिलीटेंट ने ये सरकार ने वेखे हुए है ये कांग्रेस ने बिठाए हुए है तुसी उस गलते नहीं आ रहे भी महाराज की बेदबी तो हुई है प्रोटेस्ट कोई भी करता हुए हुण मैं तुहानूं गल दसदा अज रैली बगराड़ी की जिहड़ी कामयाब हुई है ठीक है जी बगराड़ी लोगों ने इकट्ठ किया वो किसी ने 300-300 रुपया दे के नहीं इन्होंने इकट्ठे किए समाने पात्रा चो मेरे को वीडियो तो मैं तुम दिखा दिना जो लोग कह रहे भी सानू 300-300 रुपया दिता सी लेकिन आप हरे 12,000 तो वध लेडीज जाके बैठी बगराड़ी के क्यों बैठी हैं डाडूवाल करके नहीं बैठी ध्यान सिंह मंड करके नहीं बैठी सुखपाल सिंह खड़े करके नहीं बैठी वो महाराज साहब की बेअदबी हुई है दिनों के सट वजी भी है सिख कौम दे और वो एक भी लेडी ने टीवी पर नहीं कहा बई ये बादलों का कसूर नहीं कहते प्रकाश सिंह बादल वो मुंडे का कसूर है सारिया बेअदबियां उन्होंने कराई चलो एक छोटा ब्रेक लाओ ब्रेक उन्होंने बैठना पै रहा यू शुड बी आंसरेबल टू दैट अरे अरे मैं आऊंगा उस वाला जवाब लूंगा संगेट साहब आ रहे हैं ब्रेक तो बाद वापस आवांगे पंजाब कदों समझेगा कि कौम का असल गद्दार कौन है ब्रेक तो बाद वापस आके यही सवाल पूछूंगा सवाल असं ये पूछ रहे हैं कि कांग्रेस की लंबी तो अकालिया की पटियाला रैली ने बरगाड़ी ना इंसाफ किया डॉक्टर संधू मैं जी कहना इंसाफ किया इंसाफ की किया कि आम आदमी पार्टी आपस की लड़ाई करके पहले ही डाउन सके तो जमा खत्म हो चले से सुखपाल सिंह खड़ा इंटैलीजेंट आदमी उन्हें कहा भी बगराड़ी कटता होगा होगा क्योंकि महाराज की बेअदबी के लोग जज्बाती हो के जाएंगे जरूर उन्हें अनाउंस करता भी मैं तो बगराड़ी तो 15 किलोमीटर का जलूस कढ़ूंगा हूँ जो रोस मार्च चलती है वो आसे पास पिंड के लोग जो बगराड़ी जाते हैं वो मगरी लगनगे काफले के ठीक है जी इन्होंने इन्होंने ना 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 7 तरीक क्यों चुनी नहीं देखो 7 तरीक क्यों चुनी ओके 7 तरीक क्यों चुनी ये गल भी बंद कैंसर कहदा है लिम्फोमा है की है डायग्नोसिस ਤੁਸੀਂ ਪਹਿਲਾਂ ਅਨਾਉਂਸ ਕੀਤਾ ਸੀ 7 ਤਰੀਕ ਨਹੀਂ ਬਾਤ ਅਸੀਂ ਪਹਿਲਾਂ ਅਨਾਉਂਸ ਕੀਤਾ ਸੀ ਤੁਸੀਂ ਪਹਿਲਾਂ ਅਨਾਉਂਸ ਕੀਤਾ ਸੀ ਡਾਕਟਰ ਸਾਹਿਬ ਮੈਂ ਇਹ ਸਵਾਲ ਕਰ ਰਿਹਾ ਤੁਹਾਨੂੰ ਅਕਾਲੀ ਦਲ ਤੋਂ ਪਹਿਲਾਂ ਅਨਾਉਂਸ ਕੀਤਾ ਸੀ ਨਾ ਨਾ ਬਿਲਕੁਲ ਅਕਾਲੀ ਦਲ ਤੋਂ ਪਹਿਲਾਂ ਕੀਤਾ ਸੀਗਾ ਇਸ ਰੋਸ ਮਾਰਚ ਤੋਂ ਪਹਿਲਾਂ ਅਨਾਉਂਸ ਕੀਤਾ ਸੀ ਤੁਸੀਂ 14 ਤਰੀਕ ਬਰਸੀ ਹੈ ਹਾਂ 7 ਤਰੀਕ ਨੂੰ ਕੋਈ ਉੱਥੇ ਨਹੀਂ ਹੈ 7 ਤਰੀਕ ਦੀ ਕੋਈ ਅਹਿਮੀਅਤ ਨਹੀਂ ਹੈ ਬਗਰਾੜੀ ਦੀ ਬਗਰਾੜੀ ਦੀ ਕੋਈ ਅਹਿਮੀਅਤ ਨਹੀਂ ਹੈ 14 ਤਰੀਕ ਨੂੰ ਬੋਲੋ 7 ਤਰੀਕ ਦੇ ਰੋਸ ਦਾ ਐਲਾਨ ਪਹਿਲਾਂ ਹੋਇਆ ਸੁਣੋ ਨਾ ਸੁਣੋ 7 ਤਰੀਕ ਦੇ ਰੋਸ ਦਾ ਐਲਾਨ ਪਹਿਲਾਂ ਹੋਇਆ ਉਸ ਤੋਂ ਬਾਅਦ ਇਹਨਾਂ ਨੇ ਐਲਾਨ ਕੀਤਾ ਆ ਸਾਰਾ ਪਰਪਸ ਇਹ ਸੀਗਾ ਕਿਉਂਕਿ ਇਹ ਇੱਕ ਜਿਹੜਾ ਜਿਹੜੇ ਬੇਆਦਮੀ ਦਾ ਮੁੱਦਾ ਆ ਤੇ ਬੱਚਿਆਂ ਦੇ ਕਤਲ ਦਾ ਮੁੱਦਾ ਆ ਉਹ ਸਾਰੇ ਜਿਹੜੇ ਮੁੱਦੇ ਆ ਉਹਨਾਂ ਨੂੰ ਇਹਨਾਂ ਨੇ ਕਮਿਸ਼ਨ ਬਣਾ ਕੇ ਇਸ ਸਰਕਾਰ ਨੇ ਕਿਸੇ ਲੈਵਲ ਤੱਕ ਲੈ ਗਏ ਆ ਉਸ ਤੋਂ ਬਾਅਦ ਇਹ ਕਾਰਵਾਈ ਨਹੀਂ ਕਰਨਾ ਚਾਹੁੰਦੇ ਇਸ ਕਰਕੇ ਉਹ ਸਾਰੇ ਰੋਸ ਮਾਰਚ ਨੂੰ ਤੇ ਉਸ ਧਰਨੇ ਨੂੰ ਇਹ ਸੈਬੋਟਾਈਜ਼ ਕਰਨਾ ਚਾਹੁੰਦੇ ਸੀਗੇ ਇਸ ਕਰਕੇ ਇਹਨਾਂ ਨੇ ਰੈਲੀ 7 ਤਰੀਕ ਨੂੰ ਰੱਖੀ ਆ ਸ਼੍ਰੋਮਣੀ ਅਕਾਲੀ ਦਲ ਨੇ ਵੀ 7 ਤਰੀਕ ਨੂੰ ਰੈਲੀ ਇਸੇ ਕਰਕੇ ਪਟਿਆਲੇ ਰੱਖੀ ਹੈ ਇਹ ਰੈਲੀ ਰੈਲੀ ਖੇਡਣ ਲੱਗ ਗਏ ਤਾਂ ਕਿ ਲੋਕ ਵੰਡੇ ਜਾਣ ਉੱਥੇ ਇਕੱਠ ਜਿਹੜਾ ਆ ਉਹ ਨਾ ਹੋਵੇ ਔਰ ਸ਼੍ਰੋਮਣੀ ਅਕਾਲੀ ਦਲ ਨੇ ਮੁੱਦਾ ਪਤਾ ਕਿਹੜਾ ਰੱਖਿਆ ਚੋਣਾਂ ਦਾ ਜੋ ਕੁਛ ਆਪ ਕਰਦੇ ਨੇ ਕੀਤਾ ਸਹੀ ਹੈ ਗੱਲਾਂ ਇਹਨਾਂ ਦੀਆਂ ਉਹ ਜ਼ਬਰ ਵਿਰੋਧੀ ਉਹੀ ਸੀਗਾ ਜਿਹੜਾ ਪੰਚਾਇਤੀ ਚੋਣਾਂ ਚ ਜੋ ਤੁਸੀਂ ਚੋਣਾਂ ਲੁੱਟ ਕੇ ਰਹੇ ਉਹੀ ਕਾਂਗਰਸ ਨੇ ਲੁੱਟੀਆਂ ਸਾਡੇ ਨਾਲ ਵੀ ਧੱਕਾ ਹੋਇਆ ਤੁਹਾਡੇ ਨਾਲ ਵੀ ਧੱਕਾ ਹੋਇਆ ਪਰ ਉਹ ਤੁਸੀਂ ਵੀ ਤਾਂ ਉਦਾਂ ਹੀ ਲੁੱਟਦੇ ਰਹੇ ਆ ਉਹ ਮੁੱਦਾ ਜਿਹੜਾ ਲੁੱਟਣ ਤੋਂ ਬਾਅਦ ਖਤਮ ਹੋ ਗਿਆ ਇਹਨਾਂ ਨੇ ਉੱਥੇ ਉਹ ਮੁੱਦਾ ਤਾਂ ਚੱਕਿਆ ਤਾਂ ਕਿ ਬਰਗਾੜੀ ਦਾ ਮੁੱਦਾ ਜਿਹੜਾ ਆ ਉਹ ਬੈਕ ਕੋਟ ਵਿੱਚ ਚੱਲ ਜਾਵੇ ਪਰ ਇੱਥੇ ਲੋਕ ਇਕੱਠੇ ਕੀਤੇ ਗਏ ਆ ਉੱਥੇ ਲੋਕ ਇਕੱਠੇ ਹੋਏ ਆ ਬਰਗਾੜੀ ਵਿੱਚ ਇਹਨਾਂ ਦੋਨੋਂ ਰੈਲੀਆਂ ਦੇ ਇਕੱਠੇ ਕੀਤੇ ਗਏ ਆ ਇਦੋਂ ਵੱਧ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿਦਾਂ ਸਤਿੰਦਰ ਬੈਂਸ ਸਤਿੰਦਰ ਬੈਂਸ 7 ਤਰੀਕ ਨੂੰ ਪੰਜਾਬ ਦੀ ਸਿਆਸਤ ਦੇ ਵਿੱਚ ਇਹ ਸਭ ਕੁਝ ਕਿਉਂ ਹੋਇਆ ਸਵਾਲ ਬੜਾ ਮਹੱਤਵਪੂਰਨ ਜਗਤਾਰ ਸਿੰਘ ਜਿਹੜਾ ਕਹਿੰਦੇ ਉਹਨਾਂ ਨੇ ਪਹਿਲਾਂ ਅਨਾਉਂਸ ਕੀਤਾ ਹੋਇਆ ਸੀਗਾ 7 ਤਰੀਕ ਦਾ ਰੋਸ ਮਾਰਚ ਇਹ ਜਾਣ ਬੁੱਝ ਕੇ 1 ਮਿੰਟ ਬਰਗਾੜੀ ਵਾਲਿਆਂ ਨੇ ਦੇਖੋ ਪਹਿਲਾਂ ਬਾਅਦ ਦੀ ਗੱਲ ਨਹੀਂ ਹੈਗੀ ਹੈ 7 ਤਰੀਕ ਦੇ ਜਿਹੜੇ ਉਹਦੇ ਪਿੱਛੇ ਜਿਹੜੀ ਮੈਂ ਪੋਲੀਟਿਕਸ ਸਮਝਦਾ ਉਹ ਹੈਗੀ ਹੈ ਕਿ ਜਿਹੜਾ ਕਾਂਗਰਸ ਪਾਰਟੀ ਇਹ 'ਚ ਕੋਈ ਸ਼ੱਕ ਨਹੀਂ ਕਿ ਉਹਨਾਂ ਨੇ ਜਸਟਿਸ ਰਣਜੀਤ ਸਿੰਘ ਕਮਿਸ਼ਨ ਬਣਾਇਆ ਉਹਦੇ ਉੱਤੇ SIT ਵੀ ਬਣਾ ਦਿੱਤੀ ਇਹਦੀ ਇਨਕੁਆਇਰੀ ਕਰਨ ਵਾਸਤੇ ਔਰ ਕਿਤੇ ਨਾ ਕਿਤੇ ਉਸ ਪਾਸੇ ਨੂੰ ਤੁਰੀ ਹੋਈ ਹੈ ਹੁਣ ਉਹ ਰਿਜ਼ਲਟ ਕੀ ਆਏਗਾ ਉਹਦਾ ਬਾਅਦ 'ਚ ਆਪਾਂ ਨੂੰ ਪਤਾ ਲੱਗੂਗਾ ਪਰ ਕਾਂਗਰਸ ਇਸ ਵਕਤ ਚਾਹੁੰਦੀ ਹੈ ਕਿ ਇਸ ਮੁੱਦੇ ਨੂੰ ਪ੍ਰੋਲੋਂਗ ਕੀਤਾ ਜਾਵੇ ਜਿਹੜੀ ਲੋਕ ਸਭਾ ਦੀ ਇਲੈਕਸ਼ਨਾਂ ਤੱਕ ਜੇ ਕੁਛ ਕਰਨਾ ਵੀ ਹੈ ਤਾਂ ਉਹਦਾ ਨਤੀਜਾ ਲੋਕ ਸਭਾ ਦੀ ਇਲੈਕਸ਼ਨਾਂ ਦੇ ਨੇੜੇ ਤੇੜੇ ਜਾ ਕੇ ਆਵੇ ਤਾਂ ਕਿ ਉਹਦਾ ਪੋਲੀਟੀਕਲ ਲਾਹਾ ਲਿਆ ਜਾਵੇ ਸੋ ਇਹਨਾਂ ਦੇ ਵਾਸਤੇ ਇਹਦਾ ਮਕਸਦ ਇਹ ਸੀਗਾ ਕਿ ਜੇ ਬਰਗਾੜੀ ਦੇ ਵਿੱਚ ਇੱਕ ਇਸ਼ੂ ਨੂੰ ਬਹੁਤ ਜ਼ਿਆਦਾ ਉਭਾਰਿਆ ਜਾ ਰਿਹਾ ਉਹਦਾ ਇੱਕ ਤਰ੍ਹਾਂ ਦਾ ਉਹਨਾਂ ਨੇ ਹਾਲਾਂਕਿ
ਕਾਊਂਟਰ ਉੱਥੇ ਜਾ ਕੇ ਰੈਲੀ ਕੀਤੀ ਹੈ ਕਿਲਿਆਂ ਵਾਲੀ ਦੇ ਵਿੱਚ, ਉੱਥੇ ਕੋਈ ਪਹਿਲਾਂ ਪ੍ਰੋਗਰਾਮ ਨਹੀਂ ਸੀ ਇਹਨਾਂ ਦਾ ਕਿ ਇਹਨਾਂ ਨੇ ਮਿਸ਼ਨ 13 ਹੈ ਆਪਣਾ ਉਹਦਾ ਐਲਾਨ ਕਰਨਾ, ਲੋਕ ਸਭਾ ਚੋਣਾਂ ਦਾ ਬਿਗਲ ਵਜਾਉਣਾ, ਇਹ ਸਾਰੀ ਆਫਟਰ ਥੋਟ ਸੀਗੀ। ਅਦਰਵਾਈਜ਼ ਜਿਹੜਾ ਪਹਿਲਾਂ ਇਹਦੀ ਰੈਲੀ ਦਾ ਜਦੋਂ ਐਲਾਨ ਹੋਇਆ ਸੀ ਉਸ ਵਕਤ ਕੋਈ ਮੁੱਦਾ ਨਹੀਂ ਸੀਗਾ ਕਿ ਉੱਥੇ ਚੋਣਾਂ ਦਾ ਐਲਾਨ ਕਰਨਾ। ਔਰ ਦੂਜਾ ਅਕਾਲੀਆਂ ਵਾਸਤੇ ਇਹ ਸੀਗਾ ਕਿ ਅਕਾਲੀ ਜਿਹੜੇ ਆ ਇਹਦੇ 'ਚ ਪੂਰੀ ਤਰ੍ਹਾਂ ਦੋਸ਼ੀ ਹੈ, ਸਾਰੇ ਲੋਕ ਇਸ ਗੱਲ ਨੂੰ ਸਮਝਦੇ ਆ ਪੰਜਾਬ ਦੇ ਲੋਕ ਕਿ ਜਿਹੜੇ ਸੈਕਰਲਿਜ਼ ਦੇ ਕੇਸ ਹੋਏ ਆ, ਗੁਰੂਕਿਸਮ ਦੀ ਬੇਅਦਬੀ ਦੇ ਕੇਸ ਹੋਏ ਆ, ਔਰ ਜਿਹੜੇ ਦੋਸ਼ੀਆਂ ਨੂੰ ਬਚਾਇਆ ਗਿਆ ਜਿਹੜੀ ਫਾਇਰਿੰਗ ਹੋਈ ਆ ਉੱਥੇ ਬਹਿਬਲ ਕਲਾਂ, ਉਹਦੇ ਵਿੱਚ ਅਕਾਲੀ ਦਲ ਜਿਹੜਾ ਹੈ ਆਪਣੇ ਆਪ ਨੂੰ ਡਿਫੈਂਸਿਵ 'ਤੇ ਹੈਗਾ, ਉਸ ਚੱਕਰ 'ਚੋਂ ਨਿਕਲਣ ਦੀ ਕੋਸ਼ਿਸ਼ ਕਰ ਰਿਹਾ। ਔਰ ਤੁਸੀਂ ਦੇਖਿਆ ਹੋਣਾ ਕੱਲ੍ਹ ਦੀ ਰੈਲੀ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਔਰ ਹੋਰ ਲੀਡਰਾਂ ਨੇ ਬਰਗਾੜੀ ਵਰਗੇ ਜਿਹੜੇ ਇਸ਼ੂ ਹੋਏ ਉਹਨਾਂ ਦੇ ਉੱਤੇ ਕੋਈ ਗੱਲ ਨਹੀਂ ਕੀਤੀ। ਜ਼ਿਆਦਾ ਜਿਹੜਾ ਰੌਲਾ ਪਾਇਆ ਉਹ ਪਾਇਆ ਕਾਂਗਰਸ ਦੇ ਵਿਰੁੱਧ ਕਿ ਕਾਂਗਰਸ 1984 ਦੇ ਵਿੱਚ ਇਹ ਕੀਤਾ, ਕਾਂਗਰਸ ਨੇ ਦੰਗੇ ਕਰਵਾਏ, ਸਿੱਖਾਂ ਦੀ ਸਭ ਤੋਂ ਵੱਡੀ ਦੁਸ਼ਮਣ ਹੈ, ਯਾਨੀ ਕਿ ਪੰਥਕ ਏਜੰਡੇ ਨੂੰ ਰਿਵਾਈਵ ਕਰਨ ਦੀ ਕੋਸ਼ਿਸ਼ ਕੀਤੀ ਜੋ ਪਹਿਲਾਂ ਕਿੰਨੀਆਂ ਸਦੀਆਂ ਤੋਂ ਇਹ ਕਰਦੇ ਆ ਰਹੇ ਆ ਕਿ ਕਾਂਗਰਸ ਜਿਹੜੀ ਹੈ ਕਿੰਨੀ ਹੋ ਗਏ ਸਾਲ ਹੋ ਗਏ ਕਿ ਕਾਂਗਰਸ ਦੁਸ਼ਮਣ ਦੁਆਰਾ ਉਹਨੂੰ ਐਂਟੀ ਜਿਹੜੀ ਇੱਕ ਆਪਣਾ ਸਿੱਖ ਕੌਮ ਖੜਾ ਪ੍ਰਚਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਦਕਿ ਅਸਲੀਅਤ ਇਹ ਹੈ ਕਿ ਲੋਕ ਜਿਵੇਂ ਇਹਨਾਂ ਨੇ ਵੀ ਕਿਹਾ ਸੀਗਾ ਕਿ ਲੋਕ ਸੱਚ ਦੇ ਵਿੱਚ ਬਾਦਲ ਪਰਿਵਾਰ ਨੂੰ ਨਫ਼ਰਤ ਕਰਦੇ ਆ, ਔਰ ਉਹਨਾਂ ਨੇ ਉਹਨਾਂ ਨੂੰ ਚਾਹੀਦਾ ਸੀਗਾ ਜਿਸ ਤਰੀਕੇ ਨਾਲ ਡੇਰਾ ਸੱਚਾ ਸੌਦਾ ਨੂੰ ਮਾਫ਼ੀ ਦਵਾਈ ਔਰ ਜਿਸ ਤਰੀਕੇ ਨਾਲ ਮਿਸਯੂਜ਼ ਕੀਤਾ ਅਕਾਲ ਤਖ਼ਤ ਦਾ ਔਰ ਸਾਰੇ ਇੰਸੀਡੈਂਟ ਹੋਏ ਔਰ ਜਿਹੜੇ ਦੋਸ਼ੀ ਪੁਲਿਸ ਅਫਸਰ ਸੀ ਬਹਿਬਲ ਕਲਾਂ ਦੇ ਵਿੱਚ ਵੀ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਸਾਰੀਆਂ ਗੱਲਾਂ ਲੋਕ ਕੋਈ ਭੁੱਲੇ ਨਹੀਂ ਹੈ, ਲੋਕ 84 ਵੀ ਨਹੀਂ ਭੁੱਲੇ ਔਰ ਲੋਕ ਇਹ ਵੀ ਨਹੀਂ ਭੁੱਲਣ ਵਾਲੇ। ਸੋ ਇਸ ਕਰਕੇ ਬਾਦਲ ਦਲ ਵਾਸਤੇ ਬਹੁਤ ਵੱਡਾ ਸੰਕਟ ਸੀਗਾ, ਉਹਨੂੰ ਡਾਇਵਰਟ ਕਰਨ ਵਾਸਤੇ ਇਹਨਾਂ ਨੇ ਜਿਹੜਾ ਜਬਰ ਵਿਰੋਧੀ ਇੱਕ ਇਸ਼ੂ ਬਣਾਇਆ ਉਹਨੂੰ ਉਭਾਰਨ ਦੀ ਕੋਸ਼ਿਸ਼ ਕੀਤੀ, ਸਾਰਾ ਇਹੀ ਪੋਲੀਟਿਕਸ ਸੀਗੀ ਦੋਨਾਂ ਦੀ। ਔਰ ਬਰਗਾੜੀ ਦੇ ਵਿੱਚ ਵੀ ਜਿਹੜੀ ਰੈਲੀਆਂ ਹੋਈਆਂ ਉਹ ਬਰਗਾੜੀ ਦੇ ਵਿੱਚ ਉਹ ਉਸ ਮੁੱਦੇ ਨੂੰ ਜਿਹੜਾ ਜਿਹਨੂੰ ਕੋਸ਼ਿਸ਼ ਉਹਨਾਂ ਦਾ ਖਿਆਲ ਇਹ ਹੈਗਾ ਕਿ ਕਾਂਗਰਸ ਔਰ ਅਕਾਲੀ ਦਲ ਆਪਸ ਮਿਲ ਕੇ ਮੁੱਦੇ ਨੂੰ ਠੰਡਾ ਕਰਨਾ ਚਾਹੁੰਦੇ ਆ। ਸੋ ਬਰਗਾੜੀ ਦਾ ਇੱਕ ਉਹਦਾ ਆਊਟਕਮ ਸੀਗਾ ਕਿ ਬਰਗਾੜੀ ਦੇ ਵਿੱਚ ਉਹ ਜ਼ਿਆਦਾ ਆਵਾਜ਼ ਉੱਠੀ। ਕੱਲਾ ਕੇ ਪੀ ਜੀ ਇਹੀ ਨਹੀਂ ਹੈ ਵੀ ਉਹ ਮੁੱਦੇ ਨੂੰ ਕਰਨਾ ਹੈ, ਉੱਥੇ ਜਦੋਂ ਦੋ ਬੱਚੇ ਉੱਥੇ ਮਾਰੇ ਗਏ ਆ, ਅੰਮ੍ਰਿਤਧਾਰੀ ਸਿੱਖ ਮਾਰੇ ਗਏ ਆ, ਉਸ ਤੋਂ ਬਾਅਦ ਤੁਰੰਤ ਬਾਅਦ ਦੋ ਅੰਮ੍ਰਿਤਧਾਰੀ ਅੱਲੜ ਉਮਰ ਦੇ ਬੱਚਿਆਂ ਨੂੰ ਉਸੇ ਕੇਸ 'ਚ ਫੜ ਲਿਆ ਵੀ ਇਹਨਾਂ ਨੇ ਬੇਅਦਬੀ ਕੀਤੀ ਹੈ, ਇਹਨਾਂ ਇਹ ਜ਼ਿੰਮੇਵਾਰ ਉਹਨਾਂ ਘਟਨਾਵਾਂ ਲਈ ਸਾਰਾ ਕੇਸ ਹਸ਼ਪ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਹੜੀਆਂ ਗੋਲੀਆਂ ਉੱਥੇ ਚੱਲੀਆਂ ਹੋਰ ਆ ਥਾਣਿਆਂ 'ਚ ਵੀ ਪ੍ਰੂਫ ਜਿਹੜੇ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ, ਔਰ ਉਹਨਾਂ ਬੱਚਿਆਂ ਨੂੰ ਛੱਡਣਾ ਪਿਆ ਬਾਅਦ 'ਚ, ਦੋਨੇ ਅੰਮ੍ਰਿਤਧਾਰੀ ਬੱਚੇ ਜਿਹੜੇ ਕਿ ਕਸੂਰਵਾਰ ਵੀ ਨਹੀਂ ਸੀਗੇ, ਪੰਚਾਇਤ ਉਹਨਾਂ ਦੇ ਨਾਲ ਸੀ, ਸਾਰੇ ਲੋਕ ਉਹਨਾਂ ਦੇ ਨਾਲ ਸੀਗੇ, ਉਹ ਸਗੋਂ ਬੇਅਦਬੀ ਦੀਆਂ ਘਟਨਾਵਾਂ ਦੀ ਖੁਰਾ ਖੋਜ ਲੱਭਣ ਦੇ ਵਿੱਚ ਹੈਲਪ ਕਰ ਰਹੇ। ਪੰਥਕ ਏਜੰਡੇ ਨੂੰ ਰਿਵਾਈਵ ਕਰਨ ਦੀ ਕੋਸ਼ਿਸ਼ ਵਿੱਚ ਲੱਗੇ ਹੋਏ ਤੁਸੀਂ ਵਾਰ ਵਾਰ ਮੰਚ ਤੋਂ ਇਹ ਗੱਲ ਕਿਉਂ ਕਹਿੰਦੇ? ਸਵਾਲ ਤਾਂ ਸੁਣ ਲਓ ਪਹਿਲਾਂ ਮੇਰਾ ਪੂਰਾ। ਤੁਸੀਂ ਵਾਰ ਵਾਰ ਮੰਚ ਤੋਂ ਇਹ ਗੱਲ ਕਹਿੰਦੇ ਹੋ ਕਾਂਗਰਸ ਨੂੰ ਗੁਰਧਾਮਾਂ ਦੇ ਕਬਜ਼ੇ ਨਹੀਂ ਅਸੀਂ ਕਰਨ ਦੇਵਾਂਗੇ। ਬਿਲਕੁਲ ਨਹੀਂ ਕਰਨ ਦੇਵਾਂਗੇ। ਇੱਕ ਮਿੰਟ ਗੱਲ ਤੋਂ ਸੁਣੋ, ਤੁਸੀਂ ਕਬਜ਼ੇ ਕੀਤੇ ਹੋਏ ਆ? ਕਾਂਗਰਸ ਕਬਜ਼ਾ ਕਿਵੇਂ ਕਰ ਲੂਗੀ, ਮੈਨੂੰ ਸਮਝਾ ਦੋ ਮਾੜਾ ਜਿਹਾ। ਕਾਬਲੀਅਤ ਦੀ ਜਿਹੜੀ ਕਹਾਣੀ ਹੈ, ਕੱਲ ਮੰਚ ਤੋਂ ਵੀ ਮਾਣਯੋਗ ਸਾਹਿਬ ਪ੍ਰਕਾਸ਼ ਸਿੰਘ ਬਾਦਲ ਜੀ ਨੇ ਕਿਹਾ ਕਿ ਜਿਵੇਂ ਵਿਧਾਨ ਸਭਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਿਰੁੱਧ ਇਹਨਾਂ ਨੇ ਕਾਂਗਰਸ ਅਤੇ ਆਮ ਆਦਮੀ ਪਾਰਟੀ ਨੇ ਰਲ ਕੇ ਜੋ ਡਰਾਮਾ ਰਚਿਆ ਜਸਰ ਰਿਟਾਇਰ ਰਣਜੀਤ ਸਿੰਘ ਦੀ ਕਮਿਸ਼ਨ ਦੀ ਰਿਪੋਰਟ 'ਤੇ, ਉਹਦੇ ਸੰਬੰਧ 'ਚ ਇਹਨਾਂ ਦਾ ਇੱਕ ਮਿਨਿਸਟਰ ਉਸ ਪਵਿੱਤਰ ਸਦਨ 'ਚ ਬਹਿ ਕੇ ਇਹ ਕਹਿ ਰਿਹਾ ਕਿ ਤਿਆਰ ਹੋ ਜਾ ਨਾਂ ਲੈ ਕੇ ਉਹਦਾ ਨੇਤਾ ਦਾ ਕਿ ਹੁਣ ਆਪਾਂ ਗੁਰਦੁਆਰਿਆਂ ਦੇ ਕਬਜ਼ੇ ਕਰਨੇ ਆ। ਇਹ ਕਬਜ਼ੇ ਕਰਨਗੇ ਨਾ? ਅਸੀਂ ਕਿਹੜਾ ਡਰਾਮਾ ਰਚਿਆ ਵੈਸੇ ਬਾਈ ਦਾ? ਮੇਰੀ ਗੱਲ ਪੂਰੀ ਹੋਰ ਬਾਅਦ ਚ ਦੇ ਦਿਓ ਤੁਸੀਂ ਨਾਲ ਹੀ ਸੀ ਹੁਣ ਅੱਜ ਤੁਸੀਂ ਨਾਲ ਅਸੀਂ ਪਾਵਰ ਨਹੀਂ ਹੈਗੇ ਅਸੀਂ ਪਹਿਲਾਂ ਤੋਂ ਸਾਡੇ ਮੈਨੀਫੈਸਟੋ ਤੇ ਲਿਖਿਆ ਤੁਸੀਂ ਲੀਡਰ ਆਫ ਆਪੋਜੀਸ਼ਨ ਹੋ। ਹਾਂ ਹੈਗੇ ਆ ਹੈਗੇ ਆ ਸਾਡੇ ਮੈਨੀਫੈਸਟੋ ਦੇ ਵਿੱਚ ਲਿਖਿਆ। ਇੱਕ ਮਿੰਟ ਮੈਨੂੰ ਜਵਾਬ ਦੇ ਲੈਣ ਦਿਓ ਨਾ, ਮੈਂ ਸਵਾਲ ਕੀਤਾ ਜਵਾਬ ਲੈਣੀ ਹੈ। ਅਸੀਂ ਕਹਿੰਦੇ ਸੰਗੜਾ ਸਾਹਿਬ ਦੀ ਹੋਈ ਬੇਅਦਬੀ ਤੇ ਸ਼੍ਰੋਮਣੀ ਅਕਾਲੀ ਦਲ ਦਾ ਸਪਸ਼ਟ ਸਟੈਂਡ ਹੈ ਕਿ ਅਸੀਂ ਉਦੋਂ ਵੀ ਲੱਭਦੇ ਸੀ ਦੋਸ਼ੀਆਂ ਨੂੰ, ਅਸੀਂ ਯਤਨ ਕੀਤਾ ਲੱਭਣ ਦਾ, ਲੇਕਿਨ ਜਦੋਂ ਬੰਦੇ ਫੜਦੇ ਸੀ ਆਹੀ ਸੰਤ ਸਮਾਜ ਜਿਹੜਾ ਅੱਜ ਬਰਗਾੜੀ ਬੈਠਾ। ਮੈਂ ਉਹਨਾਂ ਨੂੰ ਨਿੰਦਦਾ ਨਹੀਂ, ਮੈਂ ਮਾੜਾ ਨਹੀਂ ਕਹਿੰਦਾ, ਲੇਕਿਨ ਲੋਕਾਂ ਨੂੰ ਪਿਛੋਕੜ ਪਤਾ ਕੌਣ ਚੰਗਾ ਕੌਣ ਮਾੜਾ। ਮੇਰੇ ਮੈਂ ਆਪਣੇ ਆਪ ਨੂੰ ਚੰਗਾ ਆਖਾਂ। 2007 ਦੀ ਇਲੈਕਸ਼ਨ ਤੇ ਸੁਖਬੀਰ ਸਿੰਘ ਬਾਦਲ ਨੇ ਸਪੋਰਟ ਲਈ ਸੀ ਸੰਤ ਸਮਾਜ ਦੀ। ਮੈਂ ਸਾਹਿਬ ਸੁਣੋ, ਦੂਜੀ ਗੱਲ ਅਸੀਂ ਤਾਂ ਜਬਰ ਵਿਰੋਧੀ, ਇੱਕ ਮਿੰਟ ਸੰਗੜਾ ਸਾਹਿਬ, ਅਸੀਂ ਕਰ ਰਹੇ ਜਬਰ ਵਿਰੋਧੀ ਰੈਲੀ ਤੇ ਇਹ ਕਿਹਦੀ ਪੋਲ ਖੋਲ ਕੇ ਆਇਆ ਕਾਂਗਰਸ ਵਾਲੇ? ਸ਼੍ਰੋਮਣੀ ਅਕਾਲੀ ਦਲ ਤੋਂ ਸੰਤ ਸਮਾਜ ਵੱਖ ਹੋ ਗਿਆ ਨਹੀਂ? ਤੁਸੀਂ ਕਿਹਾ ਸੰਤ ਸਮਾਜ ਉੱਥੇ ਬੈਠਾ ਹੋਇਆ, ਸ਼੍ਰੋਮਣੀ ਅਕਾਲੀ ਦਲ ਬੈਠਾ ਕਿਹੜਾ? ਤੁਹਾਡੇ ਨਾਲ ਕਿਹੜਾ ਸੰਤ ਸਮਾਜ? ਜਿਹੜੇ ਆਪੂ ਬਣੇ ਸ਼੍ਰੀ ਅਕਾਲ ਤਖ਼ਤ ਸਾਹਿਬ ਜਾਂ ਹੋਰ ਤਖ਼ਤਾਂ ਦੇ ਜਥੇਦਾਰ ਸਾਹਿਬਾਨ ਹੈ,
ਜਿਨ੍ਹਾਂ ਦੀ ਪੁਸ਼ਤ ਪਨਾਹੀ ਕਾਂਗਰਸ ਸਰਕਾਰ ਕਰ ਰਹੀ ਹੈ, ਜਿਨ੍ਹਾਂ ਦੀ ਪੁਸ਼ਤ ਪਨਾਹੀ ਕਾਂਗਰਸ ਸਰਕਾਰ ਕਰ ਰਹੀ ਹੈ, ਉਹ ਉੱਥੇ ਬੈਠੇ ਹੈ ਤੇ ਉਹਨਾਂ ਕੋਲ ਇੱਕੋ ਸ਼ੜਿਅੰਤਰ ਆ, ਇੱਕੋ ਮੁੱਦਾ ਅਕਾਲੀ ਦਲ ਦੇ ਉਲਟ ਕੰਮ ਕਰਨਾ, ਅਕਾਲੀ ਦਲ ਨੂੰ ਨਾਰਾਜ਼ ਕਰਨਾ, ਅਕਾਲੀ ਦਲ ਦੇ ਅਗੇਂਸਟ ਜੋ ਪ੍ਰਚਾਰ ਕਾਂਗਰਸ ਕਰਦੇ ਹਨ। ਜਦੋਂ ਸੰਤ ਢੱਡਰੀ ਵਾਲੇ ਤੇ ਅਟੈਕ ਹੋਇਆ, ਠੀਕ ਹੈ ਨਾ, ਉਦੋਂ ਸੁਖਬੀਰ ਸਿੰਘ ਬਾਦਲ ਦਾ ਕੀ ਰੋਲ ਸੀਗਾ? ਜਿਹੜਾ ਤੁਸੀਂ ਸੰਤ ਸਮਾਜ ਦੀ ਗੱਲ ਕਰਦੇ ਹੋ, ਉਸੇ ਸੰਤ ਸਮਾਜ ਨੂੰ, ਸੰਤ ਰਣਜੀਤ ਸਿੰਘ ਢੱਡਰੀ ਵਾਲੇ ਤੇ ਹੋਏ ਹਮਲੇ ਦੇ ਕਦੇ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਤੇ ਸਰਕਾਰ ਬਣਾਵੇ ਆਮ ਆਦਮੀ ਪਾਰਟੀ ਕਾਂਗਰਸ, ਤੇ ਹੁਣ ਕਰੋ ਕਾਰਵਾਈ, ਫੜੋ ਨਾ ਦੋਸ਼ੀ, ਫੜਦੇ ਕਿਉਂ ਨਹੀਂ? ਰਣਜੀਤ ਸਿੰਘ ਢੱਡਰੀ ਵਾਲੇ ਸੰਤ ਸਮਾਜ ਆਉਂਦੇ ਕਿ ਨਹੀਂ ਆਉਂਦੇ? ਦੇਖੋ ਜਿਹੜਾ ਜਿਹਦੇ ਅੱਗੇ ਆਪਣੇ ਆਪ ਨੂੰ ਸੰਤ ਲਵਾ ਲਿਆ ਉਹ ਕੋਈ ਸੰਤ ਹੋ ਸਕਦਾ, ਲੇਕਿਨ ਹੁਣ ਆਪਦੇ ਆਪ ਨੂੰ ਸੰਤ ਨਹੀਂ ਕਹਿੰਦੇ? ਨਹੀਂ, ਕੌਣ ਕਹਿੰਦੇ ਆ? ਸਾਰੇ ਕਹਿੰਦੇ ਜੀ, ਉਹ ਆਪਦੇ ਆਪ ਨੂੰ ਸੰਤ ਕਹਿੰਦੇ ਹੁਣ? ਕੌਣ ਨਹੀਂ ਕਹਿੰਦਾ? ਰਣਜੀਤ ਸਿੰਘ ਢੱਡਰੀ ਵਾਲੇ ਆਪਦੇ ਆਪ ਨੂੰ ਸੰਤ ਕਹਿੰਦੇ ਆ? ਨਹੀਂ, ਉਹਨਾਂ ਦੇ ਫਾਲੋਅਰ ਤਾਂ ਸੰਤ ਹੀ ਕਹਿਣਗੇ ਨਾ ਜੀ ਉਹਨਾਂ ਨੂੰ? ਫਾਲੋਅਰ ਦਾ ਮਸਲਾ ਨਹੀਂ, ਮੈਂ ਸਵਾਲ ਜਿਹੜਾ ਕਰ ਰਿਹਾ ਤੁਸੀਂ ਜਵਾਬ ਕਿਉਂ ਨਹੀਂ ਦਿੰਦੇਗੇ? ਮੈਂ ਕਿਹਾ ਸੰਤ ਸਮਾਜ ਆਉਂਦੇ ਕਿ ਨਹੀਂ ਆਉਂਦੇ? ਉਹ ਨਹੀਂ, ਉਹ ਸੰਤ ਸਮਾਜ ਦਾ ਹਿੱਸਾ ਹੀ ਆ ਉਹ, ਹਿੱਸਾ। ਹਾਂ, ਉਹਨਾਂ ਦੇ ਪਰਮੇਸ਼ਵਰ ਦੁਆਰ ਤੋਂ ਮੇਰੇ ਕੋਲ 100 ਮੀਟਰ ਦੀ ਦੂਰੀ ਤੇ ਸੀ ਤੁਹਾਡੀ ਦੇ, ਬਿਲਕੁਲ 1000 ਗਜ਼ ਦੀ, 1000 ਗਜ਼ ਦੀ ਦੂਰੀ ਤੇ ਉਹ ਆਏ। ਉਹਨਾਂ ਦਾ ਕੋਈ ਆਇਆ ਉੱਥੇ ਨੁਮਾਇੰਦਾ? ਨਹੀਂ, ਅਸੀਂ ਸੰਤ ਸਮਾਜ ਨੂੰ ਸੱਦਿਆ ਨਹੀਂ, ਸੰਤ ਸਮਾਜ ਨੂੰ ਸੱਦਿਆ ਨਹੀਂ, ਨਹੀਂ ਬਿਲਕੁਲ ਨਹੀਂ ਸੱਦਿਆ, ਕਿਉਂਕਿ ਫਿਰ ਇਹਨਾਂ ਨੇ ਹੁਣ ਅਕਾਲੀ ਦਲ ਨੂੰ ਸੰਤ ਸਮਾਜ ਯਾਦ ਆ ਗਿਆ, ਜਿਵੇਂ ਹੁਣ ਕੋਈ ਵੀ ਪੰਥਕ ਬੰਦਾ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਦਰਦ ਰੱਖਦਾ, ਜਿਹਨੂੰ ਇਹ ਫਿਕਰ ਹੈ ਵੀ ਸਾਡੇ ਏਡੇ ਵੱਡੇ ਇਸ਼ਟ ਦੀ ਬੇਅਦਬੀ ਹੋਈ ਹੈ, ਉਹਨਾਂ ਨੂੰ ਕਿਸੇ ਨੇ ਨਹੀਂ ਬੁਲਾਇਆ ਇਹਨਾਂ ਨੇ। ਇਹ ਸਾਰਾ ਇਹਨਾਂ ਦਾ ਇਕੱਠ ਹੋਈ ਸੀ ਜਿਨ੍ਹਾਂ ਨੇ ਬੇਅਦਬੀ ਕਰਾ ਕੇ ਮੁੜ ਕੇ ਉੱਥੇ ਪਰਦੇ ਪਾਉਂਦੇ, ਦੇਖੋ ਸਾਰੇ ਬਿਨਾਂ ਪੱਗਾਂ ਦੇ ਬੰਦੇ ਬੈਠੇ ਹੋਏ ਸੀਗੇ। ਅੱਛਾ, ਕੋਈ ਗੱਲ ਨਹੀਂ, ਤੁਸੀਂ ਇਕੱਠ ਵੇਖੋ ਬਗਰਾੜੀ ਦਾ, ਛੱਡ ਦਿਓ ਕਾਂਗਰਸ ਦੇ ਇਕੱਠ ਨੂੰ। ਮੈਂ ਇੱਥੋਂ ਤੱਕ ਕਹਿਣ ਨੂੰ ਤਿਆਰ ਹਾਂ ਵੀ ਚਲੋ ਕਾਂਗਰਸ ਜਦੋਂ ਕੋਈ ਵੀ ਪਾਰਟੀ ਪਾਵਰ 'ਚ ਹੋਵੇ ਸਰਕਾਰ ਦੀਆਂ ਗੱਲਾਂ ਸੁਣਨ ਵਾਸਤੇ ਲੋਕ ਚਲੇ ਜਾਂਦੇ ਆ। ਬਗਰਾੜੀ ਦੇ ਵਿੱਚ ਇਕੱਠ ਹੋਇਆ ਜਿਹੜਾ, ਉਹਦੇ 'ਚ ਇਹ ਕੋਈ ਵੱਧ ਕੋਈ ਮੁਸਲਮਾਨ ਵਿਚਾਰਾ ਹੋਊਗਾ ਜਾਂ ਈਸਾਈ ਹੋਊਗਾ, ਜਿਹੜਾ ਅੰਮ੍ਰਿਤਧਾਰੀ ਨਹੀਂ ਹੋਊਗਾ, ਸਾਰੇ ਅੰਮ੍ਰਿਤਧਾਰੀ ਉੱਥੇ ਸੀਗੇ। ਇਹਨਾਂ ਦੀ ਰੈਲੀ ਦੇ ਵਿੱਚ ਮੈਨੂੰ ਵਿਖਾ ਦਿਓ, ਇਹਨਾਂ ਦੇ ਆਪਦੇ ਪ੍ਰਧਾਨ ਨੇ ਅੰਮ੍ਰਿਤ ਛਕਿਆ ਹੋਇਆ। ਨੰਬਰ 1। ਨੰਬਰ 2, ਤੁਹਾਡੇ ਕੋਲ ਸਬੂਤ ਹੈਗੇ ਕੋਈ? ਦੇਖੋ ਜੀ, ਫੜਨ ਦਾ ਸਵਾਲ ਉਦੋਂ ਹੁੰਦਾ ਕੋਈ ਲੀਗਲ ਪ੍ਰੋਸੀਜਰ ਹੁੰਦਾ, ਲੀਗਲ ਪ੍ਰੋਸੈਸ ਹੁੰਦਾ, ਕੋਈ ਪ੍ਰੂਫ ਹੋਣੇ ਚਾਹੀਦੇ ਆ। ਇਹਨਾਂ ਵਾਂਗੂ ਥੋੜਾ ਫੜ ਲਓ ਮੁੜ ਕੇ ਛੱਡ ਦਿਓ, ਇਹ ਕੰਮ ਨਹੀਂ ਹੋਣਾ। ਵੰਡੈਟਾ ਪੋਲਿਟਿਕਸ ਪਹਿਲੇ ਦਿਨ ਤੋਂ ਅਸੀਂ ਬੰਦ ਕੀਤੀ ਹੈ, ਲੇਕਿਨ ਕੋਈ ਬੰਦਾ ਜਿਹੜਾ ਬੇਕਸੂਰਵਾਰ ਆ ਉਹ ਬੇਕਸੂਰ ਆ, ਉਹ ਜਾਊਗਾ ਨੀ। ਔਰ ਇਹ ਵੀ ਜਾਣਗੇ ਨੀ ਸੁੱਕੇ, ਤੁਸੀਂ ਇੱਥੇ, ਮੈਂ ਵੀ ਇੱਥੇ, ਆਪਾਂ ਫਿਰ ਡਿਬੇਟ ਤੇ ਆਵਾਂਗੇ। ਮੈਂ ਇੱਕ ਮਿੰਟ ਦੀ ਲੱਗਣ ਕਰਦਾ, ਬਾਅਦ ਚ ਕਰ ਲਿਓ ਗੱਲ। ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਉਹ ਇਹ ਹੈ ਕਿ ਇਹਨਾਂ ਦਾ ਸਾਰਾ ਇਕੱਠ ਜਿਹੜਾ ਸੀਗਾ ਉਹ ਬਾਦਲ ਪਰਿਵਾਰ ਨੂੰ ਬਚਾਉਣ ਵਾਸਤੇ ਉੱਥੇ ਇੱਕ ਦੂਜੇ ਦੇ ਮਿੰਟਾਂ ਤਰਲੇ ਕਰਕੇ ਕਾਂਗਰਸ ਨੇ 84 ਨੂੰ 34 ਸਾਲ ਹੋ ਗਏ, ਔਰ ਸਾਰੀ ਦੁਨੀਆ ਤੁਹਾਡੇ ਨਾਲ ਇਕੱਠ ਵੱਡਾ ਸੀ ਕਿ ਘੱਟ ਸੀਗਾ? ਵੀ ਡੋਂਟ ਕੇਅਰ, ਸਰਕਾਰ ਕੋਲ ਤਾਂ ਰਿਪੋਰਟ ਹੁੰਦੀ ਪਈ, ਵੀ ਡੋਂਟ ਕੇਅਰ। ਚਲੋ ਇੱਕ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਇਸ ਇਕੱਠ ਨਾਲ ਕਿਹੜੇ ਮਸਲੇ ਹੱਲ ਹੋ ਜਾਣਗੇ? ਸਵਾਲ ਬਹੁਤ ਮਹੱਤਵਪੂਰਨ ਹੈ, ਪੰਜਾਬ ਦਾ ਕਿਹੜਾ ਮਸਲਾ ਜਿਹੜਾ ਹੱਲ ਹੋ ਜਾਊਗਾ ਇਸ ਇਕੱਠ ਦੇ ਨਾਲ? ਆਪਦਾ ਵੋਟ ਬੈਂਕ ਤਿਆਰ ਕੀਤਾ ਜਾ ਰਿਹਾ ਪੰਜਾਬ ਦੇ ਮਸਲਿਆਂ ਦੇ ਹੱਲ ਦੇ ਲਈ, ਇਹ ਇਕੱਠ ਨਹੀਂ ਕੀਤੇ ਜਾ ਰਹੇ। ਸਵਾਲ ਬਹੁਤ ਮਹੱਤਵਪੂਰਨ ਹੈ, ਬ੍ਰੇਕ ਤੋਂ ਵਾਪਸ ਆ ਕੇ ਇਹੀ ਸਵਾਲ ਹੋਵੇਗਾ ਆਖਰੀ ਹਿੱਸੇ ਵਿੱਚ। ਸਵਾਲ ਬਹੁਤ ਮਹੱਤਵਪੂਰਨ ਹੈ, ਇੱਕੋ ਸਵਾਲ ਅਸੀਂ ਵੱਡਾ ਇਸ ਡਿਬੇਟ ਵਿੱਚ ਪੁੱਛ ਰਹੇ ਹਾਂ। ਸਵਾਲ ਅਸੀਂ ਇਹ ਪੁੱਛ ਰਹੇ ਹਾਂ ਕਿ ਕਾਂਗਰਸ ਦੀ ਲੰਬੀ ਅਤੇ ਅਕਾਲੀਆਂ ਦੀ ਪਟਿਆਲਾ ਰੈਲੀ ਨੇ ਬਰਗਾੜੀ ਨਾਲ ਇਨਸਾਫ ਕੀਤਾ। ਸਿੰਦਰ ਬੈਂਸ ਸਾਹਿਬ, ਪੰਜਾਬ ਦਾ ਕਿਹੜਾ ਮਸਲਾ ਹੱਲ ਹੋ ਗਿਆ? ਬਹੁਤ ਇਕੱਠ ਹੋਇਆ, ਪੰਜਾਬ ਸਾਰਾ ਛੁੱਟੀ 'ਤੇ ਸੀਗਾ, ਤੇਲ ਬਹੁਤ ਫੂਕਿਆ ਗਿਆ, ਲੋਕਾਂ ਨੇ ਕੰਮ ਕਾਰ ਨਹੀਂ ਕੀਤੇ, ਧੰਦੇ ਸਭ ਬੰਦ ਸੀਗੇ, ਪੂਰਾ ਪੰਜਾਬ ਸੜਕਾਂ 'ਤੇ ਨਜ਼ਰ ਆ। ਚਲੋ ਉਸ ਦਿਨ ਕੁਦਰਤੀ ਐਤਵਾਰ ਸੀਗਾ, ਇਸ ਕਰਕੇ ਜਿਹੜਾ ਬਹੁਤਾ ਟ੍ਰੈਫਿਕ ਦਾ ਜ਼ਰੂਰ ਲੋਕਾਂ ਨੂੰ ਹੋਇਆ, ਪਰ ਕੰਮਕਾਰ ਦਾ ਬਹੁਤਾ ਫਰਕ ਨਹੀਂ ਪਿਆ। ਬਾਕੀ ਜਿਹੜੀ ਗੱਲ ਹੈ ਮਸਲਿਆਂ ਦੀ ਗੱਲ ਹੈ, ਮਸਲੇ ਦੇਖੋ ਪੰਜਾਬ ਦੇ ਬਹੁਤ ਹੀ ਉਲਝੇ ਹੋਏ ਮਸਲੇ ਨੇ, ਕੁਛ ਤਾਂ ਇੰਟਰਸਟੇਟ ਮਸਲੇ ਹੈ, ਜਿਵੇਂ ਅੱਜ ਕੱਲ੍ਹ ਤੁਸੀਂ ਦੇਖਣਾ ਸਾਰੀਆਂ ਪੋਲੀਟੀਕਲ ਪਾਰਟੀਆਂ ਚੰਡੀਗੜ੍ਹ ਦਾ ਮਸਲਾ ਉਠਾਉਣ ਦੀ ਕੋਸ਼ਿਸ਼ ਕਰ ਰਹੀਆਂ, ਜਿਹੜਾ ਕਿ ਹਰ ਇਲੈਕਸ਼ਨ 'ਚ ਉਠਾਇਆ ਜਾਂਦਾ, ਹੁਣ ਪਾਰਲੀਮੈਂਟ 'ਚ ਫੇਰ ਆਊਗਾ, ਸੋ ਇਹਨਾਂ ਮਸਲਿਆਂ ਦਾ ਹੱਲ ਕਦੇ ਨਿਕਲਿਆ ਨਹੀਂ, ਨਾ ਹੀ ਨਿਕਲਣਾ। ਦੂਜੀ ਗੱਲ ਇਹ ਹੈ ਕਿ ਜਿਹੜੇ ਪੰਜਾਬ ਦੇ ਮਸਲਿਆਂ ਬਾਰੇ ਅਖਬਾਰਾਂ 'ਚ ਰੋਜ਼ ਛਪਦਾ ਆ, ਰੋਜ਼ ਡਿਬੇਟਾਂ ਹੁੰਦੀਆਂ ਨੇ ਇਹਦੇ ਉੱਤੇ, ਕਾਂਗਰਸ ਦਾ ਜਿਹੜਾ ਇਹੀ ਜਵਾਬ ਹੈ, ਹਾਲਾਂਕਿ ਇਹੀ ਦੇਣਗੇ ਜਵਾਬ ਤਾਂ, ਪਰ ਕਾਂਗਰਸ ਦਾ ਇਹੀ ਜਵਾਬ ਹੈ ਕਿ ਸਾਨੂੰ 5 ਸਾਲ ਮਿਲਿਆ, ਸਾਨੂੰ 5 ਸਾਲ ਦਿਓ। ਪਰ ਜਿਹੜੇ ਲੋਕਾਂ ਨੂੰ ਉਮੀਦਾਂ ਸੀਗੀਆਂ ਜਿਹੜੀਆਂ ਕਿ ਬਹੁਤ ਜਲਦੀ ਜਿਹੜੇ ਕੁਛ ਮਸਲਿਆਂ ਦਾ ਹੱਲ ਨਿਕਲਣਾ ਚਾਹੀਦਾ, ਜਿਵੇਂ ਡਰੱਗਸ ਦਾ ਹੀ ਹੈਗਾ ਜਾਂ ਗੈਂਗਸਟਰਸ ਦੀ ਪ੍ਰੋਬਲਮ ਹੈਗੀ ਹੈ,
या होर इस तरह के जो इशू है अनइंप्लॉयमेंट का इशू है इन्ह मसलों के उत्ते जो लोग इंतजार कर रहे हैं कि कोई ना कोई जो हल निकल जाने के एक मिनट एक एक गल ये मैं ऐड करनी चाहूँगा कि बार बार ये गल होंगी है कि कांग्रेस जी है वह अकाली दल वाले बादल परिवार को बचाना चाहती है कि बरगाड़ी जे बेअदबी के केस है फ्रेंडशिप मैच हो रहा है ये बारे एक परसैप्शन बनी हुई है लोगों के ये तुहानू याद होना जो असैम्बली इलैक्शन भी हुई सी उदों दोनों पार्टियां ने रल के आम आदमी पार्टी को टारगेट किया सीगा क्योंकि इन्हां दोहां पार्टियां की सब तो वड्डी प्रॉब्लम ये हैगी है पंजाब दे मसले तो भी जिहड़ी ज़्यादा जरूरी है वह यह है कि किसी तरीके भी आम आदमी पार्टी इत्थे जड़ां ना अपनी जमा ले क्योंकि इन्हां वास्ते बहुत तीजी धिर नहीं उभरनी चाहिए उस करके एक जिहड़ी इदां दी पब्लिक परसैप्शन बनी हुई है कि बादल परिवार को रिवाइव करने वास्ते कि ना कि एक फ्यूल दिता जा रहा है कि ताकि वह इस इशू को लैके जदों तुसीं जो गिरफ्तारी होंगी मान लो बादलों की कल उदों जो 2007 दे विच भी जो बहुत बुरा हाल होया सीगा इन्हां दा उदों भी बादलों नूं गिरफ्तार जो किया सीगा उस तो बाद एकदम रिवाइव कर गए सीगे क्योंकि जिहड़े लोक सिमती साढ़े लोग 6 महीने भुल जाते हैं सो उस चक्कर च जिहड़ा थोड़ा जिहा मैनूं इस तरह की पोलीटिकली सोच भी हो सकती है कि इन्हां नूं बादलों नूं एक टाइम दिता जा रहा है ताकि एक अपना बेस दोबारा तो बिल्ड कर लेना और फिर रिवाइव करने वास्ते थोड़ी बहुत कांग्रेस किसी लैवल से जाके मदद भी करे सो क्योंकि वो देखो गिरफ्तारी मैं नहीं कहता गिरफ्तार नहीं करनी गिरफ्तारी हो सकती है उन्होंने एफ आई आर भी हो सकती है पर जो नैट रिजल्ट है करप्शन केस का की होया हूँ बादलों के विरुद्ध एडे स्ट्रोंग करप्शन केस बने से अल्टीमेटली अदालतों खत्म हो गए सो जे मान लो उन्होंने प्रोलोंग करके आखिरी साल दे विच कांग्रेस उन्होंने उत्ते केस भी कर दिंदी है जेल च भी बंद कर दिंदी है तो उहदा नतीजा की निकलूगा बादल ने आके सारे केस खत्म करवा देने सो तीजी धिर नहीं उठण देना चाहुंदे एक बहुत डट संधु मैं सवाल किया सी रैलियां दे रोले चो निकलिया की हां जी निकलिया ये है कि तीजी धिर उपरे उभरे ना ते दो धिरां उत्तर कट मैं चढ़ाने वाली सियासत चलती रहे बिल्कुल गलत है लोकां ने जे किसी नूं उभारना है उहनूं कोई पार्टी रोक नहीं सकती कोई सोच रोक नहीं सकती बड़े उभरे से एक सावण भादों दखों वागू है चिट्टे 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 निकले से केजरीवाल को दुध जहाँ डुबो के चुट काले चूहे चिट्टे कर कर क्ढी जाता रौला सिर्फ है हरीश चंद्र परसनल मेरे हरीश चंद्र हरीश चंद्र जिथो तक यह तलक हैगा इन्हों का भी तीजा धिर असीं खड़ा नहीं होण देना चाहते ठीक है कोई पार्टी जिहड़ी सियासत दे विच है वह नहीं चाहती भी उहदे मुकाबले कोई भी होर पार्टी आवे चाहे पहली दूजी तीजी चौथी धिर होवे ठीक है धिरां खड़ियां करनियां इह किसे भी पार्टी का टीचा नहीं हुंदा टीचा यह है कि जे जिथे फॉल्टर कर रहे हैं असी डेढ़ साल के कहें रैली करके तुम की दस्या असी कुछ दस्या तो है दसा साल जिन्होंने इन रैलियां कीतियां दस्या की भी किया की हूँ तक रौला सिर्फ यह है वी आर नॉट स्केयर्ड वी एडमिट अज थोड़े मंच तो एडमिट करते हैं कि साढ़े किते प्रोमिसिस दे विच साड़ी प्रोग्रेस स्लो है पर असी छड़े नहीं असी कर रहे हैं और होपफुली परमात्मा की कृपा के नाल हो भी जाएंगे लेकिन यह कह देना कि असी तीजी धिर नहीं उभरन दिंदे असी कौन है लोगों ने सानू 77-78 सीटां दित्तियां अकालियां नूं 14 दित्तियां अगली वारी असी खबरां असी दो ते रह जाइए ये 85 ते पहुंच जाए ये बिल्कुल नॉनसेंस गल है कि असी नहीं उठन दिंदे ये उठन योग है ही नहीं जे योग हुंदे तां लोक इहनां दी सरकार बणाउंदे जगतार सिंह जड़ा चलो जिमनी चोणां होईआं उहदे विच वी तुसीं हार गए कारपोरेशन चोणां होईआं 1911 वोटां होईआं उहदे विच वी तुसीं हार गए पंचायती चोणां ब्लाक समिति जिला परिषद उहदे विच वी तुसीं हार गए मैं मेंबर नहीं लब्भे एक मिनट प्लीज नहीं नहीं चलो तुहाडा की हाश हाश रोया तुसीं अपना तां देख लो पहलां सज दा बोले शान नहीं क्यों बोले देखो देखो दोनों जने रल के मैनूं इत्थे भी गल नहीं करन दिंदे जां इह रौला पाउण लगदे आ इह रौला बोले देखो मैं चुप करके बैठा एक मिनट गौर पिसन ਪੁਰਾਣੀ ਗੱਲ ਹੋ ਗਈ ਹੈ ਮੈਂ ਕਈ ਵਾਰੀ ਦੱਸ ਚੁੱਕਾ ਹਾਂ ਜਦੋਂ ਸਾਨੂੰ ਵਿਧਾਨ ਸਭਾ ਚੋਣਾਂ ਚ ਸੱਟ ਲੱਗ ਗਈ
ਅਸੀਂ ਪਛੜ ਗਏ, ਅਸੀਂ ਸਿਰਫ ਵਿਰੋਧੀ ਧਿਰ ਤੇ ਹੀ ਆ ਕੇ ਟਿਕ ਗਏ, ਜਦਕਿ ਉਭਾਰ ਪਾਰਟੀ ਦਾ ਜ਼ਿਆਦਾ ਸੀਗਾ। ਸਾਡੇ ਕੋਲ ਕੁਛ ਗਲਤੀਆਂ ਹੋਈਆਂ ਹੋਣਗੀਆਂ, ਜਦੋਂ ਇੱਕ ਵਾਰੀ ਪਾਰਟੀ ਪਿੱਛੇ ਰਹਿ ਜਾਵੇ ਡਿਸਕਰੇਜਮੈਂਟ ਆਉਂਦੀ ਹੈ, ਪ੍ਰੋਬਲਮ ਆਉਂਦੀਆਂ। ਠੀਕ ਆ, ਅਸੀਂ ਚੋਣਾਂ 'ਚ ਪਛੜੇ ਹਾਂ, ਇਹ 'ਚ ਕੋਈ ਸ਼ੱਕ ਨਹੀਂ ਹੈ, ਤਾਂ ਸਾਰੇ ਸਾਹਮਣੇ ਆ। ਉਹਦੇ ਬਾਰੇ ਮਤਲਬ ਵਾਰ ਵਾਰ ਮੈਂ ਸਵਾਲ ਪੁੱਛਣਾ ਚਾਹੁੰਦਾ ਕਰਨਾ ਜਸਟ ਦਿਸਦਾ ਹੀ ਆ ਸਾਹਮਣੇ, ਤੁਸੀਂ ਪਛੜਿਆ ਹੋਏ ਹੋ। ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਅਸੀਂ ਹਿੰਮਤ ਨਹੀਂ ਹਾਰ ਰਹੇ, ਲੈਣਾ ਪੈ ਰਿਹਾ ਅਸੀਂ ਬਰਗਾੜੀ ਜਾ ਰਹੇ। ਮੈਂ ਕਿਹਾ ਅਸੀਂ ਵਜ਼ੀਰੀਆਂ ਨਹੀਂ ਲੈਣਾ, ਜਿਹੜਾ ਤੁਹਾਨੂੰ ਸਹਾਰਾ ਲੈਣਾ ਪੈ ਰਿਹਾ ਪੰਥਕ ਜੱਡੇ ਦਾ। ਨਹੀਂ ਨਹੀਂ, ਸਾਰੇ ਸਵਾਲ ਹੈ ਇਹ, ਅਸੀਂ ਸੱਚ ਨਾਲ ਖੜਦੇ ਆ, ਸਾਡੇ ਮੈਨੀਫੈਸਟੋ 'ਚ ਲਿਖਿਆ ਸੀਗਾ, ਅਸੀਂ ਉੱਤੇ ਅਮਲ ਕਰ ਰਹੇ ਆ। ਦੇਖੋ ਗੱਲ ਸੁਣੋ, ਅਸੀਂ ਕੋਈ ਵਜ਼ੀਰੀਆਂ ਲੈਣ ਜਾਂ ਧਨ ਇਕੱਤਰ ਕਰਨੀ ਆ, ਜਿੱਦਾਂ ਦੋਨਾਂ ਪਾਰਟੀਆਂ ਦੇ ਆਗੂ ਕਰਦੇ ਆ, ਹਾਂਜੀ, ਜੋ ਕੁਛ ਇਹਨਾਂ ਨੇ ਕੀਤਾ ਅਸੀਂ ਨਹੀਂ ਇੱਕ ਮਿੰਟ ਹੁਣ ਗੱਲ ਤਾਂ ਕਰਦੇ, ਮੈਨੂੰ ਬੋਲਣ ਹੀ ਨਹੀਂ ਦਿੰਦੇ। ਮੈਂ ਜਿਹੜੀ ਟੋਪਿਕ ਹੈ ਉਹਦੇ ਤੇ ਮੈਂ ਵਾਪਸ ਆਉਣਾ ਚਾਹੁੰਦਾ ਆ, ਵੀ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੇ ਵੀ ਕਿਹਾ ਅਸੀਂ ਕਾਰਵਾਈ ਕੀਤੀ, ਹੁਣ ਇਹ ਵੀ ਕਹਿੰਦੇ ਅਸੀਂ ਕਾਰਵਾਈ ਕਰ ਰਹੇ ਹਾਂ। ਡੇਢ ਸਾਲ ਸ਼੍ਰੋਮਣੀ ਅਕਾਲੀ ਦਲ ਨੇ ਕੋਈ ਕਾਰਵਾਈ ਨਹੀਂ ਕੀਤੀ, ਰਾਦਰ ਪੁਲਿਸ ਅਫਸਰਾਂ ਨੂੰ ਜਾਂ ਜਿਹੜੇ ਬੇਅਦਬੀ ਦੇ ਦੋਸ਼ੀ ਸੀਗੇ ਉਹਨਾਂ ਨੂੰ ਪ੍ਰੋਟੈਕਟ ਕਰਨ ਲਈ ਤੇ ਮਸਲੇ ਨੂੰ ਦਬਾਉਣ 'ਤੇ ਲੱਗੇ ਰਹੇ ਆ। ਡੇਢ ਸਾਲ ਵਿੱਚ ਹੁਣ ਇਹਨਾਂ ਨੇ ਮਸਲਾ ਕਿਸੇ ਸਟੇਜ ਤੱਕ ਲੈ ਆਂਦਾ, ਵਿਧਾਨ ਸਭਾ ਵਿੱਚ ਰਿਪੋਰਟ ਪੇਸ਼ ਕਰਨ ਤੱਕ ਸਹੀ ਸੀਗਾ, ਉਸ ਤੋਂ ਬਾਅਦ ਇਹਨਾਂ ਨੇ ਠੰਡੇ ਵਾਸਤੇ ਜਤਾਰ ਸਿੰਘ ਮੈਂ ਸਵਾਲ ਤੁਹਾਡੇ ਤੋਂ ਲੈ ਰਿਹਾ, ਤੁਹਾਨੂੰ ਲੱਗਦਾ ਬਿਲਕੁਲ ਕੋਈ ਕਾਰਵਾਈ ਨਹੀਂ ਹੋਈ? ਨਹੀਂ ਹੋਈ ਆ, ਮੈਂ ਉਹੀ ਕਹਿ ਰਿਹਾ ਵਿਧਾਨ ਸਭਾ 'ਚ ਰਿਪੋਰਟ ਪੇਸ਼ ਕਰਨ ਤੱਕ ਕਾਰਵਾਈ ਹੋਈ ਆ, ਉਹਦਾ ਕੰਕਲੂਡ ਨਹੀਂ ਕਰਨਾ ਚਾਹੁੰਦੇ। ਹੁਣ ਉੱਤੇ ਸਿਆਸਤ ਜਿਹੜਾ ਮਸਲਾ ਕੋਰਟ ਵਿੱਚ ਚਲਾ ਗਿਆ, ਤੁਹਾਨੂੰ ਲੱਗਦਾ ਕਿ ਕਾਰਵਾਈ ਰੁਕ ਗਈ ਹੈ ਜਿਹੜੀ ਮਾੜੀ ਮੋਟੀ ਹੋਈ ਸੀ? ਜਾਣ ਦੀ ਮੈਂ ਗੱਲ, ਮੈਨੂੰ ਹੁਣ ਸੈਂਟੈਂਸ ਤਾਂ ਪੂਰਾ ਕਰਨ ਦਿਓ ਨਾ। ਹੁਣ ਇਹ ਸਿਆਸੀ ਲਾਹਾ ਲੈਣ ਦੇ ਰਾਹ 'ਚ ਪੈ ਗਏ ਆ, ਇਹਨਾਂ ਦੋਨਾਂ ਪਾਰਟੀਆਂ ਦਾ ਕਾਮਨ ਮਿਨੀਮਮ ਪ੍ਰੋਗਰਾਮ ਹੈ ਜਿਹੜਾ ਬੈਂਸ ਸਾਹਿਬ ਨੇ ਵੀ ਸਾਡੇ ਚੋਣ ਇਹਨਾਂ ਨੇ ਪਹਿਲੀ ਗੱਲ ਤਾਂ 2019 ਦੇ ਇਲੈਕਸ਼ਨ ਤੱਕ ਇਹਨਾਂ ਨੇ ਗੁਰਦਾਸ ਸਾਹਿਬ ਨੇ ਇੱਕ ਅਨਾਉਂਸਮੈਂਟ ਕੀਤੀ ਸੀਗੀ, ਤੁਸੀਂ ਮੇਰਾ ਸੈਂਟੈਂਸ ਹੀ ਪੂਰਾ ਹੋਣਾ ਦੇ ਦੂੰਗਾ। ਹਾਂਜੀ, ਮੈਂ ਅਸਤੀਫਾ ਦੇ ਦੂੰਗਾ। ਕਿਹਨਾਂ ਨੇ? ਗੁਰਦਾਸ ਸਾਹਿਬ ਨੇ, ਗੁਰਦਾਸ ਸਾਹਿਬ ਨੇ ਅਨਾਉਂਸਮੈਂਟ ਕੀਤੀ। ਦੇਖੋ ਵਿੱਚੋਂ ਤੁਸੀਂ ਆਈਸੋਲੇਟਰ ਗੱਲਾਂ ਆਈਸੋਲੇਟਰ ਨਹੀਂ ਹੈ, ਇਹ ਜੋ ਇੱਕ ਬੰਦਾ ਨਹੀਂ ਜਾਂਦਾ, ਗੁਰਦਾਸ ਸਾਹਿਬ ਨੂੰ ਪੁੱਛ ਲਿਓ, ਕਾਮਨ ਮਿਨੀਮਮ ਪ੍ਰੋਗਰਾਮ ਹੈ ਇਹਨਾਂ ਨੇ 2019 ਤੱਕ ਠੰਡੇ ਪਾਸੇ। ਪੰਜਾਬ ਦੇ ਲੋਕਾਂ ਦੀ ਸੱਥ ਸੰਘੇੜਾ ਸਾਹਿਬ ਜਾਣਨ ਲੱਗ ਗਈ ਕਿਹਦਾ ਕਾਮਨ ਪ੍ਰੋਗਰਾਮ ਹੈ ਕਿਹਦਾ ਵੱਖਰਾ ਹੈ। ਲੇਕਿਨ ਮੈਨੂੰ ਇੱਕ ਗੱਲ ਦਾ ਜਵਾਬ ਦੇ ਦੇ ਭਰਾਵਾ, ਅੰਨਾ ਹਜ਼ਾਰੇ ਤੋਂ ਸੇਧ ਲੈ ਕੇ ਕੇਜਰੀਵਾਲ ਨੇ ਡਿਵੱਟ ਹੋਇਆ ਪੰਜਾਬ ਦੇ, ਜੋ ਜੋ ਸਿਸਟਮ ਪੈਦਾ ਕੀਤਾ ਤੁਹਾਡੀ ਆਮ ਆਦਮੀ ਪਾਰਟੀ ਦਾ, ਤੁਸੀਂ ਉਹਨੂੰ ਐਪਰੀਸ਼ੀਏਟ ਕਰਦੇ ਹੋ? ਪੰਜਾਬ ਦੇ ਲੋਕ ਇੰਤਜ਼ਾਰ ਕਰ ਰਹੇ ਇਹਨਾਂ ਰੈਲੀਆਂ ਦੇ, ਰੋਲੇ ਦੇ ਵਿੱਚੋਂ ਨਿਕਲਿਆ ਕੀ ਹੈਗਾ? ਉਹ ਕਹਿੰਦੇ ਸਾਨੂੰ ਵੀ ਦੱਸ ਦਿਓ। ਦੇਖੋ, ਰੋਲੇ 'ਚੋਂ ਕੁਛ ਨਾ ਨਿਕਲਿਆ, ਨਾ ਹੀ ਨਿਕਲਣਾ। ਜਿਹੜੇ ਲੋਕ ਇੰਤਜ਼ਾਰ ਕਰ ਰਹੇ ਆ ਉਹ ਇਹ ਕਰ ਰਹੇ ਆ ਕਿ ਜਿਹੜੀਆਂ ਚੀਜ਼ਾਂ ਫੌਰੀ ਤੌਰ 'ਤੇ ਕੀਤੀਆਂ ਜਾ ਸਕਦੀਆਂ ਸੀ ਉਹ ਕਿਉਂ ਨਹੀਂ ਹੋਈਆਂ, ਰੇਤਾ ਜਿਹੜਾ ਹੈ ਉਹ ਸਸਤਾ ਕਿਉਂ ਨਹੀਂ ਹੋਇਆ, ਠੀਕ ਹੈ ਨਾ। ਲੋਕ ਇਹ ਪੁੱਛਦੇ ਆ ਵੀ ਬਾਦਲਾਂ ਨੇ ਜੇ ਤੁਸੀਂ ਕਹਿੰਦੇ ਟਰਾਂਸਪੋਰਟ ਮਾਫੀਆ ਖਤਮ ਕਰ ਦੇਣਾ ਵੀ ਉਹ 200 ਬੱਸਾਂ ਨਵੀਆਂ ਕਿਵੇਂ ਪਾ ਲਈਆਂ ਉਹਨਾਂ ਨੇ, ਠੀਕ ਹੈ ਨਾ, ਜਿੱਥੇ 10 ਬੱਸਾਂ ਚੱਲਦੀਆਂ ਸੀ 20 ਕਿਵੇਂ ਚੱਲਣ ਲੱਗ ਗਈਆਂ। ਸੋ ਇਹ ਚੀਜ਼ਾਂ ਵੀ ਲੋਕ ਜਾਣਨਾ ਚਾਹੁੰਦੇ ਆ ਵੀ ਜੇ ਬਈ ਕਾਂਗਰਸ ਇਹਨਾਂ ਚੀਜ਼ਾਂ ਤੋਂ ਬਾਦਲ ਪਰਿਵਾਰ ਦੇ ਖਿਲਾਫ ਕਾਰਵਾਈਆਂ ਕਰਨੀ ਚਾਹੁੰਦੀ ਹੈ ਜਾਂ ਉਹਨਾਂ ਨੂੰ ਇਸ ਮਾਫੀਆ 'ਚੋਂ ਪੰਜਾਬ ਨੂੰ ਕੱਢਣਾ ਚਾਹੁੰਦੀ ਹੈ, ਤਾਂ ਫਿਰ ਵੀ ਰੇਤ ਮਾਫੀਆ ਉਹ ਵੀ ਹਜੇ ਕੰਮ ਕਰ ਰਿਹਾ, ਟਰਾਂਸਪੋਰਟ ਮਾਫੀਆ ਉਹ ਵੀ ਕਰ ਰਿਹਾ, ਡਰੱਗ ਮਾਫੀਆ ਵੀ ਕੰਮ ਕਰ ਰਿਹਾ, ਲੋਕ ਇਹਦਾ ਨਤੀਜਾ ਭਾਲਦੇ ਆ। ਸੋ ਲੋਕਾਂ ਵਾਸਤੇ ਮਸਲਾ ਜਿਹੜਾ ਸਭ ਤੋਂ ਵੱਡਾ ਇਹ ਹੈ ਕਿ ਲੋਕਾਂ ਨੇ ਜਿਹੜਾ ਇਹਨਾਂ 'ਤੇ ਵਿਸ਼ਵਾਸ ਕੀਤਾ ਸੀ ਉਹਦੇ 'ਚ ਕਿੰਨੇ ਖਰੇ ਉਤਰੇ ਨੇ ਉਹ ਜ਼ਿਆਦਾ ਮਿਹਨਤ ਰੱਖਦਾ। ਠੀਕ ਹੈ, ਬਹੁਤ ਧੰਨਵਾਦ ਸਤਿੰਦਰ ਬੈਂਸ ਤੁਹਾਡਾ, ਗੁਰਪ੍ਰੀਤ ਸੰਧੂ ਤੁਹਾਡਾ, ਸੰਗੇੜਾ ਸਾਹਿਬ ਤੁਹਾਡਾ, ਬਹੁਤ ਧੰਨਵਾਦ, ਨਰਿੰਦਰ ਸਿੰਘ ਆਖਰੀ ਤੁਹਾਡਾ ਬਹੁਤ ਧੰਨਵਾਦ। ਰੈਲੀਆਂ ਦੇ ਰੋਲੇ 'ਚੋਂ ਨਿਕਲਿਆ ਕੀ ਹੈ? ਪੰਜਾਬ ਦੇ ਮਸਲੇ ਹੱਲ ਨਹੀਂ ਹੋਏ, ਪੰਜਾਬ ਦੇ ਮਸਲੇ ਉੱਥੇ ਖੜੇ ਆ, ਪੰਜਾਬ ਵੀ ਉੱਥੇ ਖੜਾ। ਅਤੇ ਐਤਵਾਰ ਨੂੰ ਛੁੱਟੀ ਸੀ, ਸਾਰੇ ਲੋਕ ਉੱਥੇ ਤਾਂ ਨਹੀਂ ਗਏ, ਪਰ ਜਿੰਨੇ ਵੀ ਗਏ ਆ ਉਹ ਉੱਥੋਂ ਇੰਤਜ਼ਾਰ ਕਰਦੇ ਰਹੇ ਕਿ ਕੁਛ ਤਾਂ ਨਿਕਲੇਗਾ, ਪਰ ਅੱਜ ਦੀ ਤਰੀਕ ਵਿੱਚ ਕੁਝ ਨਹੀਂ ਨਿਕਲਿਆ। ਇੰਤਜ਼ਾਰ ਕਰੋ, ਸ਼ਾਇਦ ਜਵਾਬ ਮਿਲ ਜਾਵੇ ਰੈਲੀਆਂ ਦੇ ਰੋਲੇ 'ਚੋਂ ਕੁਛ ਨਿਕਲਿਆ, ਪਰ ਮਿਸ਼ਨ 2019 ਸਾਰਿਆਂ ਦੇ ਅੱਗੇ ਹੈ ਅਤੇ ਸਾਰਾ ਰੋਲਾ ਉਸੇ ਗੱਲ ਦਾ ਹੀ ਹੈ। ਬਹੁਤ ਧੰਨਵਾਦ।